ਪ੍ਰਾਈਮ ਏਸ਼ੀਆ ਟੈਲੀਵਿਜ਼ਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮਨਮੋਹਨ ਸਿੰਘ ਸਵਰਾ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਹੋਰ ਨਵੇਕਲਾ ਪ੍ਰੋਗਰਾਮ ਲੈ ਕੇ ਆਪ ਜੀ ਦੇ ਘਰ ਪਹੁੰਚ ਗਏ ਹਾਂ ਜੀ। ਅੱਜ ਦੇ ਪ੍ਰੋਗਰਾਮ ਵਿੱਚ ਮੇਰੇ ਨਾਲ ਸਹਿਜਧਾਰਾ ਸਪਿਰਚੁਅਲ ਮਿਸ਼ਨ ਦੇ ਬਾਨੀ ਡਾਕਟਰ ਜਗਜੀਤ ਸਿੰਘ ਹਾਜ਼ਰ ਨੇ ਸਟੂਡੀਓ ਦੇ ਵਿੱਚ। ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਟੂਡੀਓ ਦੇ ਵਿੱਚ। ਪਿਛਲੇ ਇੱਕ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕੀਤੀ ਸੀਗੀ ਪਰਮਾਤਮਾ ਬਾਰੇ, ਗੋਡ। ਤਾਂ ਡਾਕਟਰ ਸਾਹਿਬ ਨੇ ਆਪਣੀ ਸੋਚ ਮੁਤਾਬਕ ਸਾਨੂੰ ਦੱਸਿਆ ਸੀਗਾ ਕਿ ਸਦਾ ਚਾਨਣੀ ਚੇਤਨਤਾ ਇਹ ਉਹਦੇ ਗੁਣ ਨੇ, ਅਤੇ ਉਸ ਗੱਲਬਾਤ ਨੂੰ ਆਪ ਜੀ ਨੇ ਬੜਾ ਪਸੰਦ ਕੀਤਾ। ਸੋ ਅਸੀਂ ਦੁਬਾਰਾ ਫਿਰ ਡਾਕਟਰ ਸਾਹਿਬ ਨੂੰ ਲੈ ਕੇ ਆਏ ਹਾਂ, ਉਸ ਤੋਂ ਅਗਲੀ ਗੱਲ ਸ਼ੁਰੂ ਕਰੀਏ। ਸੋ ਡਾਕਟਰ ਸਾਹਿਬ, ਪਿਛਲੇ ਪ੍ਰੋਗਰਾਮ ਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬੜੇ ਫੋਨ ਆਏ ਜੀ ਉਹਦੇ ਬਾਰੇ 'ਚ। ਥੈਂਕ ਯੂ ਜੀ। ਆਪਣੀ ਗੱਲਬਾਤ ਇੱਥੋਂ ਤੱਕ ਹੋਈ ਸੀਗੀ, ਇੱਕ ਰੱਬ ਹੈ ਸਦਾ ਚਾਨਣੀ ਚੇਤਨਤਾ ਆਪ ਜੀ ਉਹਨੂੰ ਨਾਂ ਦੇ ਰਹੇ ਹਾਂ, ਫਿਰ ਉਹਦੀ ਇੱਕ ਸ਼ਿਵ ਸ਼ਕਤੀ ਹੈ ਉਹਦੀ ਵੀ ਆਪਾਂ ਗੱਲਬਾਤ ਕੀਤੀ ਸੀ। ਹੁਣ ਆਪਾਂ ਉਹਨੂੰ ਉਹ ਤੋਂ ਅੱਗੇ ਚੱਲੀਏ ਵੀ ਉਹਨੇ ਫਿਰ ਦੁਨੀਆ ਬਣਾਈ, ਅਰਬ ਨਾ ਦੋ ਕਰ, ਇਹ ਗੱਲ ਆਪਾਂ ਪਿਛਲੇ ਪ੍ਰੋਗਰਾਮ 'ਚ ਕਰ ਲਈ ਸੀ। ਰਾਈਟ ਜੀ, ਰਾਈਟ। ਹੁਣ ਰੱਬ ਹੈ ਉਹਨੇ ਇੱਕ ਦੁਨੀਆ ਬਣਾ ਲਈ, ਠੀਕ ਹੈ, ਅਤੇ ਉਹ ਦੁਨੀਆ ਦਾ ਫਿਰ ਵਧਾਰਾ ਹੋਇਆ, ਇੱਥੋਂ ਚੱਲੀਏ ਅੱਗੇ। ਹੁਣ ਫਿਰ ਪਹਿਲੀ ਚੀਜ਼ ਤਾਂ ਇਹਦੇ 'ਚ ਇਹ ਹੈਗੀ ਵੀ ਆਪਾਂ ਰੱਬ ਦੇ ਬਾਰੇ ਗੱਲ ਕਰ ਲਈ ਸੀ। ਹਾਂਜੀ। ਅਤੇ ਰੱਬ ਦੀ ਜਿਹੜੀ ਕ੍ਰੀਏਸ਼ਨ ਦਾ ਆਰੰਭ ਹੈ, ਹਾਂਜੀ, ਉਹ ਡਿਸਕਸ ਕਰ ਲਿਆ ਸੀ ਜਿੱਥੇ ਐਟਮ ਬਣ ਜਾਂਦਾ। ਹਾਂਜੀ ਹਾਂਜੀ, ਐਟਮ ਬਣ ਜਾਂਦਾ, ਬਿਲਕੁਲ। ਹਾਂਜੀ, ਠੀਕ ਹੈ ਜੀ। ਅਤੇ ਮੈਂ ਨਾ ਤੁਹਾਨੂੰ ਵੀ ਅਤੇ ਆਪਣੇ ਸਾਰੇ ਜਿਹੜੇ ਦਰਸ਼ਕ ਨੇ, ਠੀਕ ਹੈ, ਉਹਨਾਂ ਨੂੰ ਇਸ ਗੱਲ ਲਈ ਕਿ ਆਪਾਂ ਜੋ ਡਿਸਕਸ ਕਰ ਰਹੇ ਹਾਂ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸਮਝ ਲਈਏ, ਠੀਕ ਹੈ ਜੀ। ਅਤੇ ਇੱਕ ਤਾਂ ਮੈਂ ਇਹਦੇ 'ਚ ਆਪਣੇ ਸੋਰਸਿਸ, ਬਿਲਕੁਲ, ਹਾਂਜੀ, ਦੱਸ ਦੇਣਾ ਚਾਹੁੰਦਾ ਪਹਿਲਾਂ, ਠੀਕ ਹੈ ਜੀ। ਦੂਜੇ ਇਹਦੇ ਨਾਲ ਮੈਂ ਉਹਨਾਂ ਦਾ ਥੈਂਕਫੁਲ ਹੋਣਾ ਚਾਹੁੰਦਾ, ਠੀਕ ਹੈ, ਜਿਨ੍ਹਾਂ ਤੋਂ ਫਕੀਰਾਂ ਤੋਂ ਮੈਂ ਸਿੱਖਿਆ, ਠੀਕ ਹੈ। ਤੀਸਰੀ ਗੱਲ ਇਹ ਹੈ ਬਈ ਜੇ ਇਹ ਆਥਰਸ ਆਪਣੇ ਦਰਸ਼ਕ ਵੀ ਸਟੱਡੀ ਕਰ ਲੈਣ, ਠੀਕ ਹੈ ਜੀ, ਤਾਂ ਉਹਦੇ ਨਾਲ ਆਪਾਂ ਨੂੰ ਇਸ ਸਬਜੈਕਟ ਨੂੰ ਸਮਝਣ 'ਚ ਆਸਾਨੀ ਹੋ ਸਕਦੀ, ਠੀਕ ਹੈ ਜੀ। ਕਿਉਂਕਿ ਇਹ ਜਿਹੜਾ ਸਿਸਟਮ ਹੈਗਾ ਇਸ ਨੂੰ ਮੈਂ ਸਿਰਫ ਸੰਕੀਰਨ ਦਾਇਰਿਆਂ 'ਚ ਨਹੀਂ ਰੱਖਿਆ, ਠੀਕ ਹੈ ਜੀ, ਵੀ ਇਹਨੂੰ ਆਪਾਂ ਇੰਡੀਆ ਦੇ ਵਿੱਚ ਜਾਂ ਪੰਜਾਬ 'ਚ ਰੱਖ ਲਈਏ, ਠੀਕ ਹੈ ਜੀ, ਇਹ ਇੰਟਰਨੈਸ਼ਨਲ ਗੱਲ ਹੈ, ਠੀਕ ਹੈ, ਅਤੇ ਇੰਟਰਨੈਸ਼ਨਲੀ ਆਪਾਂ ਇਹਦੇ ਬਾਰੇ ਗੱਲ ਕੀਤੀ, ਗੱਲ ਕਰਨੀ, ਠੀਕ ਹੈ ਜੀ, ਬਿਲਕੁਲ, ਇਹਦੇ ਬਾਰੇ ਤਾਂ ਇਹ ਗੱਲ ਹੈਗੀ। ਹਾਂਜੀ। ਦੂਸਰੇ ਗੱਲ ਹੈਗੀ ਇਹ ਬਈ ਇੱਕ ਹੋਏ ਨੇ ਆਪਣੇ ਐਲਬਰਟ ਆਈਨਸਟਾਈਨ, ਅੱਛਾ, ਪਿਛਲੀ ਸਦੀ ਦੇ ਉਹਨਾਂ ਨੂੰ ਮਹਾਨਤਮ ਸਾਇੰਟਿਸਟ ਮੰਨਿਆ ਗਿਆ, ਠੀਕ ਹੈ, ਜਿਨ੍ਹਾਂ ਨੇ ਉਹ ਐਟਮ ਬੰਬ ਵਾਲੀ ਗੱਲ ਕੀਤੀ ਸੀ, ਐਟੋਮਿਕ ਐਨਰਜੀ, ਠੀਕ ਹੈ, ਅਤੇ ਉਹਦੇ 'ਚ ਆਪਾਂ ਸ਼ਾਇਦ ਪਿੱਛੇ ਗੱਲ ਕੀਤੀ ਸੀ ਨਾ, ਈਜ਼ ਇਕੁਅਲ ਟੂ MC² ਦਾ ਫਾਰਮੂਲੇਸ਼ਨ ਉਹਨਾਂ ਦੀ, ਠੀਕ ਹੈ ਜੀ। ਅਤੇ ਇੱਕ ਉਹਨਾਂ ਨੇ ਥੀਰੀ ਆਫ ਰੈਲੇਟਿਵਿਟੀ ਦਿੱਤੀ ਹੈ, ਅੱਛਾ, ਇੱਥੋਂ ਤੱਕ ਉਹਨਾਂ ਦਾ ਮਸਲਾ ਹੈਗਾ ਵੀ ਆਪਾਂ ਨੂੰ ਉਹ ਸਾਇੰਟਿਸਟ ਲੱਗਦੇ ਆ, ਅਤੇ ਜਿਹੜੀ ਸਾਡੀ ਸਮਝ ਦੇ ਵਿੱਚ ਜੀ ਸਾਇੰਸ ਦਾ ਇਮੇਜ ਹੈ, ਹਾਂਜੀ, ਉਹ ਹੈਗਾ ਵੀ ਉਹ ਧਰਮ ਦੇ ਵਿਰੋਧ ਆ, ਬਹੁਤ ਲੋਕ ਇਹੀ ਸੋਚਦੇ। ਹਾਂ, ਆਪਾਂ ਇਹ ਸਮਝਦੇ ਹਾਂ ਕਿ ਰੱਬ ਅਤੇ ਜੱਗ ਦੀ ਸਿੱਧੀ ਟੱਕਰ ਲੱਗੀ, ਸਿੱਧੀ ਟੱਕਰ ਲੱਗੀ ਹੋਈ ਹੈ, ਬਿਲਕੁਲ ਜੀ, ਹਾਂਜੀ, ਵੀ ਦੋਨੋਂ ਐਟਵਾਰ ਨੇ। ਇਹਦੇ 'ਤੇ ਇਹ ਹੈਗਾ ਬਈ ਮੈਂ ਜਿਹਨਾਂ ਦਾ ਜ਼ਿਕਰ ਕੀਤਾ ਆਈਨਸਟਾਈਨ ਦਾ, ਆਈਨਸਟਾਈਨ ਦੀ ਇੱਕ ਮੈਂ ਤੁਹਾਨੂੰ ਕੋਟੇਸ਼ਨ ਪੜ੍ਹ ਕੇ ਸੁਣਾਉਣਾ, ਠੀਕ ਹੈ ਜੀ। ਉਹ ਕਹਿੰਦੇ ਜੀ ਕਿ ਸਾਇੰਸ ਵਿਦਆਊਟ ਰਿਲੀਜਨ ਇਜ਼ ਲੇਮ, ਅੱਛਾ ਜੀ, ਆਈਨਸਟਾਈਨ ਲੰਗੜੀ, ਹਾਂ, ਯੈਸ, ਅਤੇ ਰਿਲੀਜਨ ਵਿਦਆਊਟ ਸਾਇੰਸ ਇਜ਼ ਬਲਾਈਂਡ, ਧਰਮ ਵੀ ਜਿਹੜਾ ਹੈਗਾ ਉਹ ਸਾਇੰਸ ਤੋਂ ਬਗੈਰ ਅੰਨਾ, ਠੀਕ ਹੈ ਜੀ। ਇਹ ਤਾਂ ਉਹਨਾਂ ਦੀ ਹੈ ਕਿ ਉਹਨਾਂ ਨੇ ਸਾਇੰਸ ਨੇ ਧਰਮ ਦੇ ਨਾਲ ਸਮਝੌਤੇ ਦੀ ਪੂਰੀ ਗੱਲ ਕਹੀ ਹੈ, ਠੀਕ ਹੈ, ਅਤੇ ਇਹਨਾਂ ਨੇ ਉਹਨੂੰ ਆਂਕਤਾ, ਠੀਕ ਹੈ, ਠੀਕ ਹੈ ਜੀ। ਅਤੇ ਜਿਹੜੀ ਗੱਲ ਉਹਨਾਂ ਦੇ ਬਾਰੇ 'ਚ ਨਹੀਂ ਲੋਕ ਕਰਦੇ, ਜਿਹੜੀ ਗੱਲ ਤੋਂ ਮੈਂ ਪ੍ਰਭਾਵਿਤ ਹੋਇਆ ਜ਼ਿਆਦਾ, ਹਾਂਜੀ, ਉਹ ਉਹਦੇ 'ਚ ਕਹਿੰਦੇ ਆ ਕਿ ਮਾਈ ਰਿਲੀਜਨ ਕੰਸਿਸਟ ਆਫ ਏ ਹੰਬਲ ਐਡਮਰੇਸ਼ਨ ਆਫ ਦੀ ਇਨਲਿਮਿਟਿਡ ਸੁਪੀਰੀਅਰ ਸਪਿਰਿਟ। ਪੰਜਾਬੀ ਸਮਝੋ, ਸਾਡੇ ਦਰਸ਼ਕ ਬਹੁਤ ਪੰਜਾਬੀ ਨੇ, ਇਹਦਾ ਮਤਲਬ ਹੈ ਵੀ ਮੇਰਾ ਜਿਹੜਾ ਧਰਮ ਹੈਗਾ, ਹਾਂਜੀ, ਉਹ ਇਹ ਹੈ ਕਿ ਮੈਂ ਸ਼ਰਧਾਵਾਨ ਹੋ ਕੇ ਉਸ ਬੇਹੱਦ ਅਸੀਮ ਇਨਲਿਮਿਟਿਡ, ਹਾਂਜੀ, ਸੁਪੀਰੀਅਰ ਸੁਪੀਰੀਅਰ ਮੈਂ ਸੰਸਾਰ ਦੀਆਂ ਸਾਰੀਆਂ ਤਾਕਤਾਂ ਤੋਂ ਵਾਪਰ ਲਿਆ, ਹਾਂਜੀ ਹਾਂਜੀ, ਅਤੇ ਸਪਿਰਿਟ ਲਫਜ਼ ਯੂਜ਼ ਕਰਦੇ ਆ, ਠੀਕ ਹੈ ਜੀ।
ਸਪਿਰਿਟ ਤੇ ਮੈਟਰ ਦੇ ਲਿਹਾਜ਼ ਸੂਖਸ਼ਮਤਾ ਦੀ ਗੱਲ ਕਰਦੇ ਠੀਕ ਹੈ ਜੀ ਆਤਮਾ ਦੀ ਗੱਲ ਕਰ ਹਾਂ ਆਤਮਾ ਦੀ ਗੱਲ ਕਰ ਬਈ ਮੈਂ ਉਹਦਾ ਜਿਹੜਾ ਹੈਗਾ ਉਹਦਾ ਪੁਜਾਰੀ ਹਾਂ ਅੱਛਾ ਅਤੇ ਜਿਹੜਾ ਤੁਹਾਡੇ ਸਾਹਮਣੇ ਬੰਦਾ ਬੈਠਾ ਇਹ ਵੀ ਉਹਦੇ ਪੁਜਾਰੀ ਇਹ ਵੀ ਉਹਦਾ ਪੁਜਾਰੀ ਹੈ ਬਿਲਕੁਲ ਜੀ ਠੀਕ ਹੈ ਜੀ ਹਾਂਜੀ ਜੇ ਇਹਨੂੰ ਆਪਾਂ ਲਿਮਿਟਿਡ ਗੱਲ ਕਰੀਏ ਜੀ ਤਾਂ ਗੱਲ ਇਹ ਹੈ ਵੀ ਉਹਨਾਂ ਨੇ ਇਹ ਗੱਲ ਜਿਹੜੀ ਸੀ ਸਾਇੰਸ ਵਾਲੇ ਪੱਖੋਂ ਕਰਤੀ ਠੀਕ ਹੈ ਜੀ ਐਜ ਸਾਇੰਟਿਸਟ ਕਰਤੀ ਸਾਇੰਸ ਦੇ ਐਂਗਲ ਤੋਂ ਹਾਂਜੀ ਮੈਂ ਜਿਹੜਾ ਸਪਿਰਚੁਅਲਿਜ਼ਮ 'ਚ ਵਿਸ਼ਵਾਸ ਰੱਖਣਾ ਠੀਕ ਹੈ ਜੀ ਅਗੰਮੀ ਗੱਲਾਂ 'ਤੇ ਵਿਸ਼ਵਾਸ ਕਰਨਾ ਇੰਟਿਊਸ਼ਨ 'ਤੇ ਵਿਸ਼ਵਾਸ ਕਰਦਾ ਹਾਂਜੀ ਮੈਂ ਅਧਿਆਤਮ ਦੇ ਪੱਖੋਂ ਜਦੋਂ ਮੁੜਦਾ ਤਾਂ ਮੈਂ ਆਇਨਸਟਾਈਨ 'ਤੇ ਬਹੁਤ ਖੁਸ਼ ਹੁੰਦਾ ਠੀਕ ਹੈ ਜੀ ਤੁਸੀਂ ਦੂਜੇ ਪਾਸਿਓਂ ਆ ਰਹੇ ਹੋ ਇੱਕ ਥਾਂ 'ਤੇ ਆ ਕੇ ਮਿਲ ਜਾਂਦੇ ਠੀਕ ਹੈ ਅਤੇ ਉਹਦੇ ਵਿੱਚ ਮੈਂ ਕਹਿਣਾ ਬਈ ਆਇਨਸਟਾਈਨ ਜਿਹੜੀ ਤੂੰ ਸ਼ਕਤੀ ਦੀ ਗੱਲ ਕਰਨਾ ਸੁਪੀਰੀਅਰ ਸ਼ਕਤੀ ਦੀ ਉਹਨੂੰ ਮੈਂ ਨੌਂ ਦਿੰਦਾ ਠੀਕ ਹੈ ਜੀ ਅਤੇ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਨਾ ਐਟਰਨਲੀ ਗਲੋਇੰਗ ਕੌਨਸ਼ੀਅਸਨੈਸ ਇਹ ਉਹਦਾ ਨਾਂ ਬਈ ਰੱਬ ਜਿਹਨੂੰ ਤੂੰ ਜਿਹਦੀ ਤੂੰ ਗੱਲ ਕਰਨਾ ਤਾਕਤ ਦੀ ਬਿਲਕੁਲ ਉਹ ਸਦਾ ਚਾਨਣੀ ਚੇਤਨਤਾ ਠੀਕ ਹੈ ਜੀ ਅਤੇ ਇਹਦੇ ਵਿੱਚ ਜੇ ਖਲੀਲ ਜਿਬਰਾਨ ਦਾ ਨਾਂ ਮੈਂ ਨਾ ਲਵਾਂ ਤਾਂ ਬੇਇਨਸਾਫੀ ਜਿਹੀ ਲੱਗਦੀ ਹੈ ਉਹ ਵੀ ਫਕੀਰ ਬੰਦਾ ਬਹੁਤ ਗ੍ਰੇਟ ਸੀ ਠੀਕ ਹੈ ਜੀ ਜਿਹਦੀ ਮਤਲਬ ਜੇ ਮੇਨ ਬੁੱਕਸ ਨੇ ਪੈਗੰਬਰ ਹੈਗੀ ਠੀਕ ਹੈ ਜੀ ਦੀ ਪ੍ਰੋਫਿਟ ਹੈਗੀ ਅਤੇ ਹੋਰ ਬਹੁਤ ਲੰਬਾ ਚੌੜੀ ਦੀ ਰਚਨਾ ਠੀਕ ਹੈ ਜੀ ਉਹਦੇ ਇੱਕ ਤਾਂ ਮੈਂ ਇਹਨਾਂ ਦਾ ਇਹਦੇ 'ਤੇ ਧੰਨਵਾਦੀ ਹਾਂ ਆਇਨਸਟਾਈਨ ਦਾ ਇਹ ਡਾਕਟਰ ਸਾਹਿਬ ਇਹਦੇ ਵਿੱਚ ਇੱਕ ਗੱਲ ਆ ਹੁਣ ਗੱਲ ਆ ਗਈ ਸ਼ਰਧਾ ਅਤੇ ਗਿਆਨ ਹਾਂ ਹਾਂ ਇਹ ਦੋ ਇਕੱਠੇ ਚੱਲਣਗੇ ਜੀ ਦੇਖੋ ਜੀ ਫਕੀਰੀ ਜਿਹੜੀ ਹੈ ਫਕੀਰ ਲਫ਼ਜ਼ ਮੈਂ ਯੂਜ਼ ਹਾਂਜੀ ਹਾਂਜੀ ਮੈਂ ਸੰਤ ਨਹੀਂ ਯੂਜ਼ ਕਰਦਾ ਫਕੀਰ ਠੀਕ ਹੈ ਮੈਂ ਫਕੀਰ ਲਫ਼ਜ਼ ਯੂਜ਼ ਕਰਦਾ ਕਿਉਂਕਿ ਫਕੀਰ ਦਾ ਮਤਲਬ ਹੈਗਾ ਜੀ ਮੈਂ ਡਿਫਾਈਨ ਹੀ ਕਰਦਾ ਠੀਕ ਹੈ ਹੱਦ ਟੱਪੇ ਸੋ ਔਲੀ ਹੈ ਬੇਹੱਦ ਟੱਪੇ ਸੋ ਪੀਰ ਪੀਰ ਬਿਲਕੁਲ ਹੱਦ ਟੱਪੇ ਸੋ ਔਲੀ ਆ ਬੇਹੱਦ ਟੱਪੇ ਸੋ ਪੀਰ ਹੱਦ ਬੇਹੱਦ ਦੋਨੋਂ ਹੀ ਟੱਪੇ ਤਿਸ ਦਾ ਨਾਂ ਫਕੀਰ ਵਾਹ ਜੀ ਵਾਹ ਹੱਦ ਅਤੇ ਬੇਹੱਦ ਦੋਨੋਂ ਟੱਪ ਜਾਣੇ ਹਾਂ ਠੀਕ ਹੈ ਜਿੱਥੇ ਜਾ ਕੇ ਸਮਰੂਪ ਆ ਜਾਂਦਾ ਜਿੱਥੇ ਜਾ ਕੇ ਸਹਿਜ ਆ ਜਾਂਦਾ ਠੀਕ ਹੈ ਜੀ ਜਿਹੜੇ ਸਹਿਜ ਦੀ ਆਪਾਂ ਗੱਲ ਕਰਦੇ ਹਾਂ ਸਹਿਜ ਧਾਰਾ ਜਿਹੜੀ ਬਿਲਕੁਲ ਹਾਂਜੀ ਹਾਂਜੀ ਅਸਲ 'ਚ ਉਹ ਸਹਿਜ ਦੀ ਗੱਲ ਹੈ ਠੀਕ ਹੈ ਜੀ ਇਸ ਲਈ ਇਹਨਾਂ ਨੂੰ ਜੋ ਮੈਂ ਫਕੀਰ ਕਹਿਣਾ ਤਾਂ ਮੈਂ ਇਹਨੂੰ ਵੱਡੀ ਗੱਲ ਕਹਿ ਨਹੀਂ ਸਕਦਾ ਠੀਕ ਅਤੇ ਮੇਰੇ ਲਈ ਆਇਨਸਟਾਈਨ ਇੱਕ ਫਕੀਰ ਹੈ ਫਕੀਰ ਹੈ ਜਿਵੇਂ ਮੈਂ ਕਾਰਲ ਮਾਰਕਸ ਨੂੰ ਵੀ ਫਕੀਰ ਕਹਿਣਾ ਹੁਣ ਨਹੀਂ ਕਹਿੰਦਾ 10-15 ਸਾਲ ਤੋਂ ਕਹਿਣਾ ਅੱਛਾ ਜੀ ਜਿਵੇਂ ਮੈਂ ਆਪਣੇ ਡਰਬਨ ਨੂੰ ਫਕੀਰ ਕਹਿਣਾ ਡਰ ਫਕੀਰ ਤੋਂ ਮਤਲਬ ਜਿਹੜਾ ਹੈਗਾ ਮੇਰੇ ਤੌਰ 'ਤੇ ਰੱਬ ਦੇ ਬੰਦੇ ਰੱਬ ਦੇ ਬੰਦੇ ਠੀਕ ਹੈ ਜੀ ਉਹਦੇ ਭੇਜੇ ਹੋਏ ਖਾਸ ਬੰਦੇ ਖਾਸ ਬੰਦੇ ਜਿਹੜੇ ਜਿਹੜੇ ਕਮਿਸ਼ਨ ਲੈ ਕੇ ਆਉਂਦੇ ਆਪਣੇ ਕੋਲ ਇਹਨਾਂ ਦੇ ਵਿੱਚ ਕੀ ਵੱਖਰਾ ਹੁੰਦਾ ਜੀ ਵੱਖਰਾ ਸਾਡੇ ਵਰਗੇ ਹੁੰਦੇ ਆ ਨਾ ਕੀ ਵੱਖਰਾ ਹੁੰਦਾ ਇਹਨਾਂ ਕੋਲ ਇਹਨਾਂ ਕੋਲ ਇਹ ਵੱਖਰਾ ਹੁੰਦਾ ਵੀ ਜੋ ਕੁਛ ਸਾਡੀ ਅਤੇ ਸਾਡੀਆਂ ਲਾਲਸਾਵਾਂ ਨੇ ਅਤੇ ਸਾਡੇ ਜਿਹੜੇ ਗੋਲਸ ਨੇ ਹਾਂਜੀ ਨਿਸ਼ਾਨੇ ਨੇ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਡੈਸਟੀਨੇਸ਼ਨ ਹੈ ਹਾਂਜੀ ਇਹ ਉਹਨਾਂ ਦੇ ਨਹੀਂ ਹੁੰਦੇ ਅੱਛਾ ਜੀ ਉਹਨਾਂ ਦੇ ਡੈਸਟੀਨੇਸ਼ਨਸ ਇਸ ਨੂੰ ਸਮਝ ਕੇ ਇਸ ਤੋਂ ਉੱਪਰ ਹੁੰਦੇ ਇਹਨੂੰ ਸਮਝ ਕੇ ਇਹ ਤੋਂ ਉੱਪਰ ਹੁੰਦੇ ਸਮਝ ਕੇ ਠੀਕ ਹੈ ਜੀ ਐਵੈਲਿਊਏਟ ਕਰਕੇ ਜਿਸ ਤਰ੍ਹਾਂ ਸਮਝੋ ਕਾਰਲ ਮਾਰਕਸ ਹੈ ਹਾਂਜੀ ਮਾਰਕਸਿਜ਼ਮ ਦਾ ਹੈਗਾ ਅਤੇ ਜਨਰਲੀ ਪ੍ਰਚਾਰਿਆ ਗਿਆ ਕਿ ਇਹ ਰੱਬ ਦੇ ਉਲਟ ਨੇ ਜੀ ਹਾਂਜੀ ਹਾਂ ਅਸੀਂ ਤਾਂ ਕਹਿੰਦੇ ਬਈ ਨਾਸਤਕ ਨੇ ਬੰਦੇ ਇਹ ਰੱਬ ਨੂੰ ਨਹੀਂ ਮੰਨਦੇ ਇਹਨਾਂ ਤੋਂ ਬਚ ਕੇ ਰਹੋ ਬਚ ਕੇ ਰਹੋ ਤਾਂ ਮੈਨੂੰ ਯਾਦ ਆ ਸਾਡੇ ਘਰਦਿਆਂ ਨੇ ਇੱਕ ਵਾਰੀ ਕਿਤਾਬ ਮੇਰੇ ਕੋਲ ਦੇਖ ਲਈ ਤਾਂ ਉਹ ਕਹਿੰਦੇ ਮੁੰਡੇ ਨੂੰ ਸਮਝਾਓ ਸਿਆਣੇ ਬੰਦਿਆਂ ਨੂੰ ਬੁਲਾਓ ਇਹ ਮਾਰਕਸ ਨੂੰ ਪੜ੍ਹਨ ਲੱਗ ਗਿਆ ਹੈ ਨਾ ਆਮ ਤੌਰ 'ਤੇ ਇਹੀ ਸੋਚ ਬਣੀ ਹੋਈ ਹੈ ਅਸਲ 'ਚ ਨਾ ਇਹ ਜਿਹੜੇ ਮਟੀਰੀਅਲਿਜ਼ਮ ਦੀ ਗੱਲ ਹੈਗੀ ਇੱਕ ਨਾ ਚਾਰ ਵਾਕ ਦਰਸ਼ਨ ਹੋਇਆ ਅੱਛਾ ਬੁੱਧ ਹੋਣਾ ਦੇ ਪੀਰੀਅਡ 'ਚ ਠੀਕ ਹੈ ਉਹ ਵੀ ਮਟੀਰੀਅਲਿਸਟ ਸੀਗੇ ਅੱਛਾ ਉਹਨਾਂ ਦੀ ਕੋਟੇਸ਼ਨ ਹੈ ਉਹ ਕਹਿੰਦੇ ਕਿ ਯਾਪ ਜੀ ਵੇਦ ਸੁਖਮ ਜੀ ਵੇਦ ਰਿਣਮ ਕ੍ਰਿਤਵਾ ਗ੍ਰਿਤ ਪੀ ਵੇਦ ਦੇਹਸਿਯ ਭੂਤਸਿਯ ਪੁਨਰਾਗਮਨ ਕੁਤਾ ਮੈਨੂੰ ਸਮਝ ਨਹੀਂ ਲੱਗੀ ਹਾਂ ਉਹਦਾ ਇਹ ਹੈ ਜੀ ਕਿ ਯਾਪ ਜੀ ਵੇਦ ਸੁਖਮ ਜੀ ਵੇਦ ਬਈ ਜਿੰਨੀ ਚਿਰ ਜਿਉਣਾ ਆਨੰਦ ਨਾਲ ਜਿਉ ਲਕਸ਼ੂਰੀ ਸਲਾਈਫ ਠੀਕ ਹੈ ਜਿਉਂ ਹਾਂਜੀ ਹਾਂਜੀ ਯਾਪ ਜੀ ਵੇਦ ਸੁਖਮ ਜੀ ਵੇਦ ਰਿਣਮ ਕ੍ਰਿਤਵਾ ਗ੍ਰਿਤ ਪੀ ਵੇਦ ਬਈ ਲੋਕਾਂ ਤੋਂ ਭਾਵੇਂ ਕਰਜ਼ਾ ਹੀ ਲਓ ਅੱਛਾ ਰਿਣ ਲਓ ਰਿਣ ਲਓ ਕ੍ਰਿਤਵਾ ਭਾਵੇਂ ਕਰਜ਼ਾ ਹੀ ਲਓ ਪਰ ਘਿਓ ਪੀਓ
ਕਿ ਉਸ ਵੇਲੇ ਸਭ ਤੋਂ ਵਧੀਆ ਵਧੀਆ ਚੀਜ਼ ਸੀ ਕੈਨੇਡੀਅਨ ਸਟਾਈਲ ਬਈ ਮਾਰਗੇਜ ਲਓ ਲੋਨ ਲੈ ਲਓ ਵਧੀਆ ਗੱਡੀਆਂ ਰੱਖੋ ਪਿਓ ਆਨੰਦ ਠੀਕ ਹੈ ਹਾਂਜੀ ਤੇ ਅੱਗੇ ਉਹ ਕੀ ਕਹਿੰਦਾ ਕਿਉਂਕਿ ਉਹ ਵੀ ਫਿਲਾਸਫੀ ਹੈ ਚਾਰ ਵਾਕ ਦੀ ਕਹਿੰਦਾ ਦੇਹ ਹਸੀ ਹੈ ਭੁਤ ਹਸੀ ਹੈ ਸਰੀਰ ਜਿਹੜਾ ਹੈ ਇਹਨੂੰ ਜੋ ਤੁਸੀਂ ਜਾਲ ਦੇਣਾ ਇਹਨੇ ਧਰਤੀ ਚਲੇ ਜਾਣਾ ਪੁਨਰਾਗਮਨ ਕੁਤਾ ਦੁਬਾਰਾ ਜਨਮ ਜਦੋਂ ਹੋਣਾ ਹੀ ਨਹੀਂ ਇਸ ਲਈ ਭਾਵੇਂ ਚੰਗੇ ਬਣ ਲਓ ਚਾਹੇ ਮਾੜੇ ਕਰ ਲਓ ਚਾਹੇ ਲੁੱਟ ਲਓ ਜੋ ਮਰਜ਼ੀ ਕਰ ਲਓ ਅੱਛਾ ਜੀ ਠੀਕ ਹੈ ਇਹ ਉਹਨਾਂ ਦੀ ਟੂਕ ਆ ਜਿਹੜੀ ਥਰੂ ਆਊਟ ਵਰਲਡ ਇਹਨੂੰ ਪ੍ਰਚਾਰ ਦੇ ਸੀ ਠੀਕ ਹੈ ਜੀ ਅਤੇ ਇਸ ਦੇ ਉੱਤੇ ਆ ਕੇ ਜਿਹੜੀ ਹੈਗੀ ਨਾ ਆਪਣੇ ਕਾਰਲ ਮਾਰਕਸ ਦੀ ਫਿਲਾਸਫੀ ਹੈਗੀ ਚੰਗੀ ਤਰ੍ਹਾਂ ਪੜ੍ਹਿਆ ਮੈਂ ਹਾਂਜੀ ਹਾਂਜੀ ਅਤੇ ਇਸ ਲਈ ਪੜ੍ਹਿਆ ਕਿ ਆਪਣਾ ਵਿਰੋਧ ਜੇ ਤੁਹਾਨੂੰ ਲੱਗਦਾ ਹੈ ਜੀ ਤਾਂ ਉਹਨੂੰ ਪਹਿਲਾਂ ਪੜ੍ਹਨਾ ਚਾਹੀਦਾ ਤਾਂ ਕਿ ਤੁਸੀਂ ਸੱਚ ਤੱਕ ਪਹੁੰਚ ਸਕੋ ਬਿਲਕੁਲ ਬਿਲਕੁਲ ਜੀ ਇਹਨਾਂ ਦੀ ਇੱਕ ਮੈਂ ਵਿੱਚ ਰਹਿ ਜੂ ਮੇਰਾ ਉਹ ਹੈਗਾ ਆਪਣਾ ਹੁਣ ਪਤਾ ਕੀ ਜੀ ਸਮਾਂ ਹੋ ਚੱਲਿਆ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਮੈਨੂੰ ਪਤਾ ਲੰਮੀ ਗੱਲ ਹੈ ਬਾਅਦ 'ਚ ਸ਼ੁਰੂ ਕਰਦੇ ਹਾਂ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਜੀ ਬ੍ਰੇਕ ਤੋਂ ਬਾਅਦ ਹੁਣੇ ਵਾਪਸੇ ਤੁਹਾਡੀ ਅਤੇ ਸਾਡੀ ਯਾਨੀ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਮਸਲੇ ਕੁਝ ਦੇਸ਼ ਦੇ ਕੁਝ ਪ੍ਰਦੇਸ਼ ਦੇ ਕੁਝ ਵਿਦੇਸ਼ ਦੇ ਕੁਝ ਇਤਿਹਾਸ ਦੇ ਕੁਝ ਮਿਥਿਹਾਸ ਦੇ ਕੁਝ ਸਮਾਜ ਦੇ ਕੁਝ ਰਾਜਨੀਤੀ ਦੇ ਕੁਝ ਚੰਗੇ ਵੀ ਕਦੇ ਕਦੇ ਮਾੜੇ ਵੀ ਅਸੀਂ ਸਾਰੇ ਮਸਲੇ ਵਿਚਾਰਦੇ ਹਾਂ ਤੁਸੀਂ ਦੇਖ ਸਕਦੇ ਹੋ ਸੋਮਵਾਰ ਤੋਂ ਸ਼ਨੀਵਾਰ ਤੱਕ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਐਟ ਪ੍ਰਾਈਮ ਏਸ਼ੀਆ ਟੀਵੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਆਪ ਜੀ ਸਵਾਗਤ ਹੈ ਜੀ ਪ੍ਰੋਗਰਾਮ ਆਪਣੇ ਅਗਲੇ ਪੜਾਅ 'ਤੇ ਪਹੁੰਚਿਆ ਅਤੇ ਡਾਕਟਰ ਸਾਹਿਬ ਨੂੰ ਇਸੇ ਲੜੀ ਦੇ ਵਿੱਚ ਅਗਲਾ ਸਵਾਲ ਪੁੱਛਣਾ ਡਾਕਟਰ ਸਾਹਿਬ ਜਿਹੜੇ ਰੱਬ ਦੇ ਭੇਜੇ ਹੋਏ ਖਾਸ ਬੰਦੇ ਤੁਸੀਂ ਕਿਹਾ ਜਿਹਨਾਂ ਤੁਸੀਂ ਫਕੀਰ ਕਹਿੰਦੇ ਹੋ ਜੀ ਭਾਵੇਂ ਉਹ ਸਾਡੇ ਧਰਮ ਦੇ ਨੇ ਭਾਵੇਂ ਉਹ ਹੋਰਾਂ ਧਰਮਾਂ ਦੇ ਨੇ ਵੱਖਰੇ ਦੇਸ਼ਾਂ ਦੇ ਸਾਇੰਟਿਸਟ ਨੇ ਕੋਈ ਵੀ ਬਿਲਕੁਲ ਇਹ ਆਮ ਬੰਦੇ ਹੁੰਦੇ ਆ ਆਪਦੀ ਸਟਰਗਲ ਕਰਕੇ ਇੱਥੇ ਪਹੁੰਚਦੇ ਆ ਜਾਂ ਪਹਿਲਾਂ ਹੀ ਰੱਬ ਹੀ ਇੱਕ ਵੱਖਰੇ ਕਿਸਮ ਦੇ ਬੰਦੇ ਕਿਸੇ ਸਪੈਸ਼ਲ ਕਾਰ 'ਚ ਲਈ ਭੇਜਦਾ ਤੁਸੀਂ ਇਹਨੂੰ ਕਿਵੇਂ ਲੈ ਸੱਚੀ ਗੱਲ ਫਿਰ ਮੈਂ ਐਕਸਪੀਰੀਅੰਸ ਤੋਂ ਹੀ ਬੋਲਦਾ ਠੀਕ ਹੈ ਗੱਲ ਇਹ ਹੈ ਬਈ ਜਦੋਂ ਇਹ ਆਉਂਦੇ ਹੈ ਇਹਨਾਂ ਦੇ ਰੰਗ ਢੰਗ ਇਹਦੇ ਹੁੰਦੇ ਅੱਛਾ ਇਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਸੰਸਾਰਿਕਤਾ ਦੇ ਵਿੱਚ ਮਿਨੀਮਮ ਹੁੰਦੀ ਹੈ ਠੀਕ ਹੈ ਜੀ ਇਹਨਾਂ ਦੇ ਬਿਲਕੁਲ ਸੂਖਮ ਜਿਹੇ ਤਰ੍ਹਾਂ ਦੇ ਬੰਦੇ ਹੁੰਦੇ ਹੈ ਠੀਕ ਹੈ ਜੀ ਅਤੇ ਆਪਾਂ ਦੁਨੀਆ ਜ਼ਿੰਦਗੀ ਦੇ ਵਿੱਚ ਨਾ ਪੰਜ ਸਵਾਦ ਮੰਨਦੇ ਹਾਂ ਬਿਲਕੁਲ ਟੈਂਪਟੇਸ਼ਨਸ ਲਓ ਤੁਸੀਂ ਜਿਹੜੇ ਪੰਜ ਨੇ ਪੰਜ ਰਸਾਂ ਦੀ ਗੱਲ ਹਾਂਜੀ ਹਾਂਜੀ ਅਤੇ ਇਹ ਜੇ ਆਪਾਂ ਗੱਲ ਕਹੀਏ ਨਾ ਬਈ ਰੱਜੇ ਪੁੱਜੇ ਹੁੰਦੇ ਆ ਨਾ ਟੇਸਟਾਂ ਦੇ ਅੱਛਾ ਰੱਜੇ ਪੁੱਜੇ ਹੁੰਦੇ ਦਾ ਮਤਲਬ ਇਹ ਨਹੀਂ ਕਿ ਇੰਜੋਏ ਕਰਦੇ ਇਹ ਕਿ ਇਹਨਾਂ ਵਿੱਚ ਲਾਲਸਾ ਨਹੀਂ ਹੁੰਦੀ ਪਹਿਲੀ ਗੱਲ ਆ ਠੀਕ ਹੈ ਦੂਜੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੂੰ ਭੇਜਦਾ ਉਹ ਇਹਨਾਂ ਨੂੰ ਪੁੱਤ ਬਣਾ ਕੇ ਰੱਖਦਾ ਅੱਛਾ ਕੋਈ ਸਪੈਸ਼ਲ ਹੁੰਦਾ ਇਹਨਾਂ ਕੋਲ ਪੱਕਾ ਇਹ ਜੋ ਬੋਲਦੇ ਆ ਹਾਂਜੀ ਉਹ ਇਹਨਾਂ ਦੀ ਅਕਲ ਨਹੀਂ ਬੋਲਦੀ ਬ੍ਰੇਨ ਨਹੀਂ ਬੋਲਦਾ ਹੈ ਅੱਛਾ ਇਹਨਾਂ ਦੀਆਂ ਕਮਜ਼ੋਰੀਆਂ ਨਹੀਂ ਬੋਲਦੀਆਂ ਇਹਨਾਂ ਦੀ ਸੰਸਾਰਿਕਤਾ ਨਹੀਂ ਬੋਲਦੀ ਇਹਨਾਂ ਦਾ ਹੁਣ ਪੰਜਾਬੀ 'ਚ ਲਫ਼ਜ਼ ਵਰਤਾਂ ਇਹਨਾਂ ਦਾ ਖਸਮ ਬੋਲਦਾ ਹਾਂ ਕਿਆ ਬਾਤ ਹੈ ਠੀਕ ਹੈ ਠੀਕ ਹੈ ਨਾ ਜੀ ਅਤੇ ਜਿਵੇਂ ਫਰਜ਼ ਮੇਰਾ ਲਓ ਹਾਂਜੀ ਤਾਂ ਜਦੋਂ ਮੈਂ ਸਤਿਗੁਰੂ ਨਾਨਕ ਦੇਵ ਜੀ ਦੀ ਗੱਲ ਕਰਦਾ ਤਾਂ ਮੈਂ ਕਹਿੰਦਾ ਨਾਨਕ ਫਕੀਰ ਨਹੀਂ ਬੋਲਦਾ ਰੱਬ ਬੋਲਦਾ ਰੱਬ ਬੋਲਦਾ ਅਤੇ ਦੂਜਾ ਮੈਂ ਇਹ ਕਹਿੰਦਾ ਹੁੰਦਾ ਕਿ ਬਾਬਾ ਬੋਹੜ ਹੈ ਬਈ ਸਾਡਾ ਬਿਲਕੁਲ ਜੀ ਠੀਕ ਹੈ ਨਾ ਹਾਂਜੀ ਇਹਦੀ ਛਾਂ 'ਚ ਜਾਈਦਾ ਤਾਂ ਕਿਤੇ ਹੋਰ ਹੀ ਹੁੰਦੇ ਆ ਕਿਤੇ ਹੋਰ ਹੁੰਦੇ ਆ ਬਿਲਕੁਲ ਇਹ ਮੈਂ ਟੂਕ ਵਾਰ ਵਾਰ ਵਰਤਦਾ ਠੀਕ ਹੈ ਹੁਣ ਇਹਦੇ 'ਚ ਗੱਲ ਕੀ ਹੈ ਗੱਲ ਇਹਦੇ 'ਚ ਇਹ ਹੈ ਕਿ ਸੰਸਾਰਿਕਤਾ ਤਾਂ ਇਹਨਾਂ ਲਈ ਸਧਾਰਨ ਹੁੰਦੀ ਹੈ ਜਦੋਂ ਕਿ ਆਮ ਮਨੁੱਖ ਲਈ ਸੰਸਾਰਿਕਤਾ ਤੋਂ ਬਗੈਰ ਕੁਛ ਨਹੀਂ ਹੁੰਦਾ ਸੰਸਾਰਿਕਤਾ ਦੇ ਵਿੱਚ ਹੀ ਸਾਰੀ ਲੋਭ ਲਾਲਚ ਦੇ ਵਿੱਚ ਪੱਟੇ ਜਾਂਦੇ ਆ ਬੰਦਾ ਉਹ ਛੱਡ ਗਿਆ ਉਹ ਛੱਡ ਗਿਆ ਉਹ ਕਰ ਗਿਆ ਠੱਗੀ ਮਾਰ ਗਿਆ ਕਰ ਗਿਆ ਕਿਉਂਕਿ ਜਿਵੇਂ ਮੈਂ ਇਸ ਬਾਰੇ ਕਹਿਣਾ ਬਈ ਸਵਾਰਥ ਹੀ ਆ ਭਾਈ ਜਗ ਤੇ ਹੋਰ ਕੁਛ ਨਹੀਂ ਅਤੇ ਭਾਵੇਂ ਜੋ ਮਰਜ਼ੀ ਆ ਹਰ ਰਿਸ਼ਤਾ ਜਿਹੜਾ ਹੈਗਾ ਸਵਾਰਥ ਹੈਗਾ
ਅਤੇ ਆਹ ਹੁਣ ਜਿਹੜੀ ਲੇਟੈਸਟ ਮੈਂ ਇੱਕ ਲੈਕਚਰ ਕਰਕੇ ਆਇਆ ਅੱਛਾ ਉਹਦੇ ਵਿੱਚ ਵੀ ਮੈਂ ਇਸ ਗੱਲ 'ਤੇ ਜ਼ਿਕਰ ਕੀਤਾ ਹੈ। ਠੀਕ ਹੈ। ਅਤੇ ਮੈਂ ਉਹਦੇ 'ਚ ਇਹ ਕਿਹਾ ਕਿ ਅੱਜ ਕੱਲ੍ਹ ਦੀ ਜਿਹੜੀ ਮੈਰਿਜ ਵੀ ਹੈ ਨਾ ਜੀ ਜਿਹਨੂੰ ਬੜੀ ਆਪਾਂ ਲਾਵਾਂ ਫੇਰੇ ਕਰਕੇ ਅਤੇ ਗੁਰੂ ਮਹਾਰਾਜ ਦੇ ਪਾਠ ਕਰਕੇ ਅਤੇ ਉਹ ਕਰਦੇ ਹਾਂ, ਹਾਂਜੀ ਉਹ ਅਸਲ 'ਚ ਇੱਕ ਜਿਹੜਾ ਹੈਗਾ ਨਾ ਕੋਂਟਰੈਕਟ, ਸੋਸ਼ਲ ਕੋਂਟਰੈਕਟ ਜਿਹੀ ਹੈ। ਮਾਇਆ ਦਾ ਸੰਬੰਧ, ਬਾਣੀ ਨੇ ਵੀ ਕਿਹਾ ਵੀ ਮਾਇਆ ਦਾ ਹੀ ਸੰਬੰਧ ਹੈ ਸਾਰਾ, ਹੋਰ ਕੁਛ ਨਹੀਂ ਹੈਗਾ। ਤਾਂ ਉਹ ਬੰਦੇ ਜਿਹੜੇ ਹੈਗੇ ਨਾ ਜੀ ਉਹ ਇਹਨੂੰ ਟਰਾਂਸੈਂਡ ਕਰਦੇ ਆ। ਅੱਛਾ। ਟਰਾਂਸੈਂਡੈਂਸ ਇਹ ਨਹੀਂ ਕਿ ਉਹਨੂੰ ਛੱਡ ਦਿੰਦੇ, ਰਹਿੰਦੇ ਵਿੱਚ ਹੀ ਆ, ਰਹਿੰਦੇ ਵਿੱਚ ਹੀ ਆ, ਪਰ ਉਹਨਾਂ ਦੇ ਜਿਹੜਾ ਹੈਗਾ ਰਹਿਣ ਦਾ ਜਿਹੜਾ ਤੌਰ ਤਰੀਕਾ ਹੁੰਦਾ ਉਹ ਯੂਨੀਕ ਜਿਹਾ ਹੁੰਦਾ, ਡਿਫਰੈਂਟ ਜਿਹਾ ਹੁੰਦਾ, ਸਟਰੇਂਜ ਜਿਹਾ ਹੁੰਦਾ। ਸਟਰੇਂਜ ਜਿਹਾ ਹੁੰਦਾ ਮਤਲਬ ਉਹ ਵਰਲਡ 'ਚ ਨਾ ਸਟਰੇਂਜਰ ਹੁੰਦੇ ਆ। ਫਿਰ ਬਾਣੀ ਕਹਿੰਦੀ ਭਗਤਾਂ ਕੀ ਚਾਲ ਨਿਰਾਲੀ, ਹਾਂ ਨਿਰਾਲੀ ਵੱਖਰੀ ਆ, ਕਿਹੜੀ ਬਿਖਮ ਮਾਰਗ ਚੱਲਣਾ, ਬਿਖਮ ਮਾਰਗ 'ਤੇ ਚੱਲਦੇ ਆ, ਹਾਂ ਉਹ ਬਿਖਮ ਮਾਰਗ ਆ ਹੈ ਜਿਹੜਾ ਸਾਡੇ ਵਾਲਾ ਨਹੀਂ ਹੈ। ਠੀਕ ਹੈ ਜੀ, ਉਹ ਤਾਂ ਗੱਲ ਹੈ ਕਿ ਇਹ, ਹਾਂਜੀ ਠੀਕ ਹੈ ਜੀ। ਆਪਾਂ ਫਿਰ ਇਹਨਾਂ ਕੋਲ ਤੁਸੀਂ ਇਹ ਮੰਨਦੇ ਹੋ ਵੀ ਜਿਹੜੇ ਰੱਬ ਦੇ ਭੇਜੇ ਖਾਸ ਬੰਦੇ ਆ ਉਹਨਾਂ ਨੂੰ ਰੱਬ ਇੱਕ ਸਪੈਸ਼ਲ ਸ਼ਕਤੀਆਂ ਵੀ ਨਾਲ ਦੇ ਕੇ ਭੇਜਦਾ ਤਾਂ ਕਿ ਉਹ ਦੁਨੀਆਂ ਦੇ ਵਿੱਚ ਕੁਛ ਵੱਖਰਾ, ਦੁਨੀਆਂ ਨੂੰ ਹੋਰ ਵਧੀਆ ਬਣਾਉਣ ਲਈ, ਉਹਦੀ ਫੁਲਵਾੜੀ ਨੂੰ ਹੋਰ ਖੂਬਸੂਰਤ ਬਣਾਉਣ ਲਈ ਇੱਥੇ ਆ ਕੇ ਕੰਮ ਕਰਦੇ। ਇਹਨਾਂ ਇੱਕ ਤੁਸੀਂ ਹੁਣ ਤਾਂ ਆਪਾਂ ਕਰ ਨਹੀਂ ਸਕਦੇ ਕਿਉਂਕਿ ਆਪਣੇ ਸਬਜੈਕਟ ਤੋਂ ਥੋੜ੍ਹਾ ਜਿਹਾ ਬਾਹਰ ਹੈ। ਠੀਕ ਹੈ। ਫਰੀਡਮ ਟੂ ਐਕਟ ਇੱਕ ਮੈਂ ਲਫ਼ਜ਼ ਯੂਜ਼ ਕਰੂੰਗਾ ਮਨੁੱਖਾਂ ਦੇ ਆ ਕੇ। ਠੀਕ ਹੈ ਜੀ। ਉਹਦੇ 'ਚ ਮੈਂ ਕਹਿੰਦਾ ਕਿ ਹਰ ਬੰਦਾ ਆਪਣੀ ਜ਼ਿੰਦਗੀ 'ਚ 2% ਆਪਣੀ ਮਰਜ਼ੀ ਨਾਲ ਕਰਨ ਲਈ ਖੁੱਲ੍ਹਾ। ਠੀਕ ਹੈ। ਰੱਬ ਤੋਂ ਫਰੀ ਹੈ, 2% ਆਪ ਕਰ ਸਕਦਾ ਸ਼ੁਰੂ 'ਚ। ਠੀਕ ਹੈ, ਇਹ ਗੱਲ ਆਪਾਂ ਬਾਅਦ 'ਚ ਕਰਾਂਗੇ, ਇਹ ਗੱਲ ਆਪਣੇ ਅਚੀਵ ਕਰਨ ਵਾਲੀ ਹੈ। ਠੀਕ ਹੈ ਜੀ। ਅਤੇ ਉਹਦੇ 'ਚ ਇਹ ਹੈਗੀ ਕਿ ਇਹਨਾਂ ਕੋਲ ਫਰੀਡਮ ਬਹੁਤ ਹੀ ਹੁੰਦੀ ਹੈ। ਠੀਕ ਹੈ ਜੀ। ਠੀਕ ਹੈ ਨੀ। ਦੂਜੇ ਇੱਕ ਹੋਰ ਮੈਂ ਯੂਜ਼ ਕਰਦਾ ਕਿ ਵਰਲਡ ਦੇ ਸਿਸਟਮ ਦਾ ਜਿਹੜਾ ਹੈਗਾ ਨਾ ਪੂਰੇ ਤੋਂ ਪੂਰਾ ਸੁਪਰ ਕੰਪਿਊਟਰ, ਹਾਂਜੀ ਰੱਬ ਦਾ ਵੀ ਸੁਪਰ ਕੰਪਿਊਟਰ ਲਾਇਆ ਹੋਇਆ। ਉਹ ਅੱਜ ਕੱਲ੍ਹ ਉਹ ਅਸੀਂ ਉਹ ਨਹੀਂ ਕਰਦੇ ਵੀ ਧਰਮਰਾਜ ਬੈਠਾ ਜੀ ਅਤੇ ਉਹ ਆ ਗਏ ਜੀ, ਉਹ ਹੋ ਗਏ, ਉਹ ਗੱਲ ਖਤਮ ਹੋ ਗਈ। ਠੀਕ ਹੈ। ਅਸੀਂ ਕਹਿੰਦੇ ਵੀ ਪਰਮਾਤਮਾ ਦਾ ਵੀ ਇੱਕ ਨਾ ਸੁਪਰ ਕੰਪਿਊਟਰ ਹੈ, ਅਤੇ ਉਹ ਕੰਪਿਊਟਰ ਸਾਡੇ ਕੰਪਿਊਟਰ ਨਾਲੋਂ ਵੱਖਰਾ ਜੀ। ਤੁਹਾਡੇ ਤੁਹਾਨੂੰ ਤਾਂ ਸਮਝ ਹੀ ਨਹੀਂ ਉਸ ਕੰਪਿਊਟਰ ਦੀ, ਉਹ ਕੰਪਿਊਟਰ 'ਤੇ ਜਾਣ ਅਮੈਰੀਕਾ ਵਾਲੇ ਤਾਂ ਕਹਿੰਦੇ ਵੀ ਸਾਡੇ ਕੋਲ ਸਭ ਤੋਂ ਵੱਡਾ ਕੰਪਿਊਟਰ। ਨੋ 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 ਨੋ, ਇਹ ਕੰਪਿਊਟਰ ਨੇ ਜਿਹੜੇ ਸੈਂਟੀਫਿਕ ਡਿਵਾਈਸਿਸ ਨੇ, ਉਹ ਜਿਹੜਾ ਕੰਪਿਊਟਰ ਹੈ ਉਹਦੇ 'ਚ ਕੌਨਸ਼ੀਅਸਨੈਸ ਵੀ ਹੈ। ਕਿਵੇਂ ਵੱਖਰਾ ਉਹ ਦੱਸੋ ਜੀ, ਉਹ ਹੁਣ ਲੰਬੀ ਗੱਲ ਕਰਾਂਗੇ ਕੰਪਿਊਟਰ ਦੇ ਬਾਰੇ ਨਾ, ਕੰਪਿਊਟਰ ਦੀ ਗੱਲ ਅਲੱਗ ਕਰ ਲਾਂਗੇ। ਚਲੋ ਠੀਕ ਹੈ, ਤੁਸੀਂ ਆਪਣੇ ਰੱਖ ਲਿਓ, ਆਪਾਂ ਡਿਸਕਸ ਕਰਾਂਗੇ। ਠੀਕ ਹੈ ਜੀ। ਉਹਦੇ 'ਚ ਜਿਹੜੇ ਉਹਦੇ ਲਾਡਲੇ ਪੁੱਤ ਨੇ, ਹਾਂਜੀ ਇਹਨਾਂ ਨੂੰ ਇਹ ਹੈਕਰਸ ਨੇ। ਠੀਕ ਹੈ। ਇਹਨਾਂ ਨੂੰ ਪਤਾ ਕੋਡ ਦਾ ਨਹੀਂ, ਉਹ ਦੱਸ ਦਿੰਦਾ ਪੁੱਤ ਇਹ ਜਦੇ ਕਹਿੰਦੇ ਬਾਪੂ ਫਲਾਂ ਚੀਜ਼ ਕਰਨੀ ਹੈ ਤਾਂ ਕੋਡ ਕੀ, ਉਹ ਕਹਿੰਦਾ ਫਲਾਨਾ। ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ। ਅਤੇ ਉਹ ਚਾਬੀ ਲਾ ਕੇ ਉਹ ਦੱਸ ਦਿੰਦੇ ਆ। ਹੁਣ ਉਹ ਜਿਹੜੀ ਗੱਲ ਹੈਗੀ ਜਿਹੜਾ ਰੱਬ ਬੋਲਦਾ ਮੈਂ ਤੁਹਾਨੂੰ ਕਹਿੰਦਾ, ਤਾਂ ਜੇ ਉਹ ਇਹ ਬੋਲਦੇ ਆ ਹੈਂ ਜੀ, ਉਹ ਰੱਬ ਬੋਲਦਾ। ਮੈਂ ਜਦੋਂ ਡਾਕਟਰ ਸਾਹਿਬ ਤੁਹਾਡੀ ਗੱਲਬਾਤ ਸੁਣਦਾ ਨਾ, ਮੈਨੂੰ ਬਾਣੀ ਨਾ ਮੈਂ ਰਿਲੇਟ ਕਰਦਾ। ਉਹ ਕਹਿੰਦੇ ਵੀ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਹਾਂ ਹਾਂ। ਉੱਥੇ ਜਿਹੜੀ ਸੰਤਨ ਹੱਥ ਰਾਖੀ ਕੁੰਜੀ ਹੈ ਉਹ ਹੈਗਾ, ਉਹ ਇਹ ਹੈ, ਉਹ ਆ ਹੈ। ਠੀਕ ਹੈ। ਅਤੇ ਇਹ ਜਿਹੜੀ ਹੈਗੀ ਇਹ ਕਿਵੇਂ ਮਿਲਦੀ ਹੈ ਇਹ ਮੈਂ ਤੁਹਾਨੂੰ ਦੱਸ ਦਿਆਂ। ਠੀਕ ਹੈ ਜੀ। ਇਹਨੂੰ ਇੰਟੂਇਸ਼ਨ ਕਹਿੰਦੇ ਆ। ਅੱਛਾ ਜੀ। ਜਿਹੜੀ ਨੌਲੇਜ 'ਤੇ, ਇੰਟੂਟਿਵ ਨੌਲੇਜ 'ਤੇ ਮੇਰਾ ਸਾਰੇ ਦਾ ਸਾਰਾ ਡਿਵਾਈਨ ਲਵ ਐਵੋਲਿਊਸ਼ਨ ਬੇਸਡ। ਅੱਛਾ। ਜਿਵੇਂ ਮੈਂ ਐਕਸਪਲੇਨ ਕਰਦਾ ਸਾਰੇ ਸਿਸਟਮ ਨੂੰ, ਹਾਂਜੀ ਗੋਡ ਟੂ ਅਰਥ ਥਰੂ ਗੋਡ, ਹਾਂਜੀ ਜਿਹੜਾ ਮੈਂ ਸਫ਼ਰ ਰਿਲੇਟ ਕਰਦਾ, ਹਾਂਜੀ ਉਹਦੀ ਜੋ ਨੌਲੇਜ ਜਿਹੜੀ ਸਾਰੀ ਹੈ ਉਹ ਇੰਟੂਟਿਵ ਹੈ। ਕਿਉਂਕਿ ਮੈਂ ਰੱਬ ਦੇ ਬੰਦਿਆਂ ਨੂੰ, ਰੱਬ ਦੇ ਜਿਹਨੂੰ ਆਪਾਂ ਕਹਿੰਦੇ ਲਾਊਡ ਸਪੀਕਰ, ਠੀਕ ਹੈ, ਉਹ ਮੰਨਦਾ। ਠੀਕ ਹੈ। ਇਹਦੇ ਤਾਂ ਇਹ ਹੈਗੀ ਗੱਲ। ਠੀਕ ਹੈ ਜੀ। ਬੋਲਦਾ ਪਿੱਛੇ ਉਹ ਹੈ। ਹਾਂ ਹਾਂ। ਅਤੇ ਉਹ ਆਵਾਜ਼ ਦੇਣ ਵਾਲਾ ਹੈਗਾ। ਠੀਕ ਹੈ ਜੀ। ਠੀਕ ਹੈ। ਅਤੇ ਇਹ ਜੇ ਤੁਸੀਂ ਤੁਹਾਡੇ ਵਾਲੀ ਗੱਲ ਮੈਂ ਕਰਦਾ, ਕਿਉਂਕਿ ਮੈਂ ਵੀ ਤੁਹਾਡੇ 'ਚ ਹੈਗਾ, ਹਾਂਜੀ ਆਦਿ ਗ੍ਰੰਥ ਵਾਲਾ, ਹਾਂਜੀ ਹਾਂਜੀ ਹਾਂਜੀ। ਅਤੇ ਉਹਦਾ ਨਾ ਇੱਕ ਕੋਸ਼ ਹੈਗਾ, ਇੱਕ ਨਾ ਹੁਣ ਮੈਨੂੰ ਭੁੱਲ ਗਿਆ ਕਿਹਨਾਂ ਦਾ। ਅੱਛਾ। ਉਹਦੇ ਜਦੋਂ ਗੁਰੂ ਨੂੰ ਡਿਫਾਈਨ ਕਰਦਾ, ਹਾਂਜੀ ਤਾਂ ਉਹ ਕਹਿੰਦਾ ਗੁਰੂ ਜਿਹੜਾ ਹੈਗਾ ਉਹ ਧਰਤੀ ਦੇ ਉੱਤੇ ਰੱਬ ਦਾ ਰੂਪ ਆ। ਬਾਣੀ ਵੀ ਇਹੀ ਕਹਿੰਦੀ, ਬਾਣੀ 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 ਨੇ ਸਾਫ ਸ਼ਬਦਾਂ 'ਚ ਕਿਹਾ, ਹਾਂਜੀ ਗੁਰ ਪਰਮੇਸ਼ਰ ਇੱਕੋ ਜਾਣ। ਬਿਲਕੁਲ ਬਿਲਕੁਲ ਸਹੀ ਗੱਲ। ਸਿੱਖ ਨੂੰ ਇਹ ਹੁਕਮ ਹੈ ਵੀ ਗੁਰੂ ਅਤੇ ਪਰਮੇਸ਼ਰ ਇੱਕੋ ਹੀ ਨੇ।
ਹਾਂ ਹੁਣ ਜਿਹੜਾ ਹੈਗਾ ਫਕੀਰ ਜਾਂ ਗੁਰੂ ਸਮਝ ਗਏ ਨਾ ਕੀ ਹੋ ਬਿਲਕੁਲ ਬਿਲਕੁਲ ਹੁਣ ਉਹ ਸੰਸਾਰਿਕਤਾ ਨਾਲ ਲੇਪ ਨਹੀਂ ਹੋ ਸਕਦਾ ਕਿਉਂਕਿ ਉਹਦੇ ਨਾਲ ਹਾਂ ਬਿਲਕੁਲ ਜੀ ਅਤੇ ਇਸ ਤਰ੍ਹਾਂ ਦੇ ਨਾਲ ਉਹ ਵੱਖਰਾ ਅਤੇ ਨਿਆਰਾ ਠੀਕ ਹੈ ਜੀ ਠੀਕ ਹੈ ਹੁਣ ਆਪਾਂ ਅਗਲੀ ਗੱਲ ਕਰ ਰਹੇ ਸੀ ਕਾਰਲ ਮਾਰਕਸ ਹਾਂਜੀ ਅਸੀਂ ਉਹਨੂੰ ਸਮਝਦੇ ਹਾਂ ਵੀ ਇਹ ਸਾਰੇ ਨਾਸਤਿਕਾਂ ਦਾ ਗੁਰੂ ਹੈ ਹੁਣ ਤੱਕ ਅਸੀਂ ਇਹ ਸਮਝਦੇ ਹਾਂ ਜਿਹੜੇ ਬੰਦੇ ਇਹਨੂੰ ਮੰਨਦੇ ਆ ਵੀ ਉਹ ਤਾਂ ਰੱਬ ਨੂੰ ਨਹੀਂ ਮੰਨਦੇ ਹੁੰਦੇ ਹਾਂਜੀ ਅਤੇ ਤੁਸੀਂ ਕਹਿੰਦੇ ਵੀ ਉਹ ਰੱਬ ਦਾ ਭੇਜਿਆ ਖਾਸ ਬੰਦਾ ਦੇਖੋ ਜੀ ਇਸ ਫੀਲਡ ਦੇ ਵਿੱਚ ਲਾਰਡ ਬੁੱਧਾ ਨੂੰ ਵੀ ਆਪਾਂ ਲਵਾਂਗੇ ਜੀ ਕਿਉਂਕਿ ਲਾਰਡ ਬੁੱਧਾ ਨੇ ਜਿਹੜਾ ਇਟਰਨਿਟੀ ਹੈ ਜਾਂ ਗੋਡਲੀਨੈਸ ਹੈ ਜਿਹੜੀ ਉਹਦੇ ਬਾਰੇ ਬਹੁਤੀ ਗੱਲ ਨਹੀਂ ਕੀਤੀ ਉਹਨਾਂ ਨੇ ਅਸ਼ਟ ਮਾਰਗ ਦੇ ਵਿੱਚ ਸੰਸਾਰ ਦੇ ਉੱਤੇ ਰਹਿਣ ਦੇ ਤਰੀਕਿਆਂ ਦੀ ਗੱਲ ਕੀਤੀ ਸਦਾਚਾਰ ਦੀ ਠੀਕ ਹੈ ਧਰਮ ਅਤੇ ਜੇ ਆਦਮੀ ਆਪਣੀ ਵਿਰੋਧਤਾ ਤੋਂ ਉੱਪਰ ਉੱਠੇ ਉੱਠ ਕੇ ਮਾਰਕਸ ਦੇ ਡਾਇਲੈਕਟੀਕਲ ਮਟੀਰੀਅਲਿਜ਼ਮ ਨੂੰ ਡਿਸਕਸ ਕਰੇ ਟੂਲ ਹੈ ਇੱਕ ਠੀਕ ਹੈ ਸਮਾਜ ਨੂੰ ਸਮਝਣ ਦਾ ਠੀਕ ਹੈ ਅਤੇ ਸਮਾਜ ਦੇ ਵਿੱਚ ਲੋਕਾਂ ਦੇ ਲਈ ਵੈਲਫੇਅਰ ਲਿਆਉਣ ਦਾ ਠੀਕ ਹੈ ਜੀ ਉਹ ਹਿਊਮਨ ਹੈਪੀਨੈਸ ਅਤੇ ਪ੍ਰੋਸਪੈਰਿਟੀ ਦਾ ਟੂਲ ਹੈ ਠੀਕ ਹੈ ਵੀ ਕਿਵੇਂ ਲਈ ਜਾ ਸਕਦੀ ਹਾਂਜੀ ਹਾਂਜੀ ਅਤੇ ਉਹਦਾ ਤਰੀਕਾ ਪਿਓਰਲੀ ਸਾਇੰਟੀਫਿਕ ਹੈ ਅੱਛਾ ਅਤੇ ਪਿਓਰਲੀ ਸੰਸਾਰਕ ਹੈ ਠੀਕ ਹੈ ਜੀ ਠੀਕ ਹੈ ਹਾਂਜੀ ਅਤੇ ਲਾਰਡ ਬੁੱਧਾ ਨੇ ਵੀ ਜਿਹੜਾ ਅਸ਼ਟ ਮਾਰਗ ਦੇ ਵਿੱਚ ਚੋਰੀ ਨਾ ਕਰੋ ਐਂਡ ਆਲ ਦੈਟ ਹਾਂਜੀ ਨੇ ਸਾਰੇ ਸਦਾਚਾਰਕ ਖੂਨ ਨੇ ਹਾਂਜੀ ਹਾਂਜੀ ਠੀਕ ਹੈ ਨਾ ਉਹਨਾਂ ਦੀ ਗੱਲ ਕੀਤੀ ਹੈ ਜੀ ਅਤੇ ਸਿੱਖਇਜ਼ਮ 'ਚ ਵੀ ਹੈਗਾ ਬਿਲਕੁਲ ਸੱਚੋਂ ਉੱਪਰ ਸਭ 'ਤੇ ਉੱਪਰ ਸੱਚ ਅਚਾਰ ਬਿਲਕੁਲ ਅਚਾਰ ਦੀ ਗੱਲ ਹੈ ਜੀ ਠੀਕ ਹੈ ਨਾ ਜੀ ਹਾਂਜੀ ਅਤੇ ਤਿੰਨ ਤਾਂ ਮੇਰੇ ਇਹ ਬਾਬੇ ਹੋ ਗਏ ਠੀਕ ਹੈ ਜੀ ਅਤੇ ਇਹਦੇ 'ਤੇ ਜਿਹੜਾ ਮੈਂ ਕੰਮ ਕੀਤਾ ਜੀ ਉਹ ਹੈਗਾ ਡਾਇਲੈਕਟੀਕਲ ਐਗਜ਼ਿਸਟੈਂਸ਼ੀਅਲਿਜ਼ਮ ਜਿਹਨੂੰ ਅਸਤਿਤਵਵਾਦ ਕਹਿੰਦੇ ਅਸਤਿਤਵਵਾਦ ਇਹ ਜਿਹੜਾ ਮਸਲਾ ਹੈਗਾ ਇਹਦੀਆਂ ਆਪਣੇ ਅਸਤਿਤਵਵਾਦ ਦੀਆਂ ਡਾਇਲੈਕਟਿਕਸ ਦਾ ਹਾਂਜੀ ਇਹ ਸਿਰਫ ਆਪਣੇ ਕੋਲ ਹੀ ਹੈ ਠੀਕ ਹੈ ਜੀ ਇਹ ਮੈਨੂੰ ਟੂਲ ਦਿੱਤਾ ਪਰਮਾਤਮਾ ਨੇ ਵੀ ਤੂੰ ਕਾਕਾ ਇਸ ਤਰ੍ਹਾਂ ਇਹਨੂੰ ਹਿੰਮਤ ਨਾਲ ਲਈ ਠੀਕ ਹੈ ਅਤੇ ਇਹਦੇ 'ਚ ਇਹ ਹੈਗਾ ਕਿ ਮੈਂ ਕਾਰਲ ਮਾਰਕਸ ਤੋਂ ਆਪਣੇ ਲਈ ਤਾਂ ਇੱਕ ਐਨਾਲਿਸਿਸ ਕਰਨ ਦਾ ਤਰੀਕਾ ਸਿੱਖਿਆ ਠੀਕ ਹੈ ਜੀ ਇਹ ਮੇਰਾ ਸੰਸਾਰਕ ਗੁਰੂ ਸਮਝੋ ਜਿਵੇਂ ਪ੍ਰੋਫੈਸਰ ਸਮਝੋ ਠੀਕ ਹੈ ਜੀ ਠੀਕ ਹੈ ਹਾਂਜੀ ਇਹਨੇ ਇੱਕ ਵਿਧੀ ਦਿੱਤੀ ਮੈਨੂੰ ਵਿਧੀ ਦਿੱਤੀ ਵੀ ਇਸ ਤਰੀਕੇ ਨਾਲ ਤੂੰ ਆਪਣੇ ਜੀਵਾਤਮਾ ਦਾ ਮਸਲਾ ਵੀ ਹੱਲ ਕਰ ਸਕਦਾ ਇਨਰ ਦਾ ਠੀਕ ਹੈ ਜੀ ਕਿਉਂਕਿ ਐਗਜ਼ਿਸਟੈਂਸ਼ੀਅਲਿਜ਼ਮ ਜਿਹੜਾ ਮਾਰਕਸਿਜ਼ਮ ਬਾਹਰ ਹੈ ਉਹ ਅੰਦਰ ਦੀ ਸਟੱਡੀ ਦੇ ਟੂਲ ਆ ਠੀਕ ਹੈ ਜੀ ਅਤੇ ਉਹਦੇ 'ਚ ਆ ਕੇ ਜੇ ਆਪਣੇ ਦਰਸ਼ਕ ਬਹੁਤਾ ਜ਼ਿਆਦਾ ਜਾਣ ਤਾਂ ਮੈਟਾਫਿਜ਼ਿਕਸ ਨਵੀਂ ਤਰ੍ਹਾਂ ਦੀ ਇੱਕ ਸਾਇੰਸ ਹੈ ਅੱਛਾ ਜੀ ਮੈਟਾਫਿਜ਼ਿਕਸ ਦੇ ਗੁਰੂਆਂ ਦੇ ਵਿੱਚ ਆਉਂਦੇ ਹੈਗੇ ਹੈਨਰੀ ਬਰਗਸਨ ਅੱਛਾ ਫ੍ਰੈਂਚ ਹੈ ਉਹ ਜਿਹਨੂੰ ਉਹਨੂੰ ਸੈਂਟਿਫਿਕ ਐਂਗਲ ਤੋਂ ਡਿਸਕਸ ਕਰਦੇ ਨਾ ਫਰਾਂਸੀਸੀ ਬੋਲੀ 'ਚ ਉਹਨੂੰ ਕਹਿੰਦੇ ਨੇ ਈਲਾਂ ਵਾਜਦਾ ਅੱਛਾ ਜੀ ਸਮਾਂ ਹੋ ਗਿਆ ਡਾਕਟਰ ਸਾਹਿਬ ਇੱਕ ਬ੍ਰੇਕ ਦਾ ਜੀ ਅਤੇ ਇੱਕ ਬ੍ਰੇਕ ਤੋਂ ਬਾਅਦ ਹੁਣੇ ਵਾਪਸੀ ਜੀ ਬਹੁਤ ਵਿਸ਼ਾਲ ਹੈ ਖਬਰਾਂ ਦਾ ਇਹ ਸੰਸਾਰ ਕਦੇ ਸੱਚ ਦੀ ਖਬਰ ਅਤੇ ਕਦੇ ਕੱਚ ਦੀ ਖਬਰ ਕਦੇ ਦੁੱਖ ਦੀ ਖਬਰ ਅਤੇ ਕਦੇ ਭੁੱਖ ਦੀ ਖਬਰ ਪਰ ਹਰ ਖਬਰ ਦੇ ਪਿੱਛੇ ਲੁਕੀ ਹੁੰਦੀ ਹੈ ਇੱਕ ਖਬਰ ਜਿਸ ਦੀ ਗੱਲ ਕਰਦੇ ਹਾਂ ਅਸੀਂ ਪ੍ਰੋਗਰਾਮ ਖਬਰ ਦੀ ਖਬਰ ਦੇ ਵਿੱਚ ਪ੍ਰਾਈਮ ਏਸ਼ੀਆ ਟੀ ਵੀ 'ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਹਰ ਰੋਜ਼ ਟੋਰਾਂਟੋ ਟਾਈਮਿੰਗ 8:30 ਸ਼ਾਮੀ ਅਤੇ ਇਸੇ ਟਾਈਮ ਵੈਨਕੂਵਰ ਗੱਲਬਾਤ ਦੀ ਲੜੀ ਨੂੰ ਉੱਥੇ ਹੀ ਸ਼ੁਰੂ ਕਰਦੇ ਹਾਂ ਹਾਂਜੀ ਡਾਕਟਰ ਸਾਹਿਬ ਇਹਦਾ ਇਸ ਮੈਂ ਕਹਿ ਰਿਹਾ ਸੀਗਾ ਨਾ ਉਹ ਫ੍ਰੈਂਚ ਹਾਂਜੀ ਫਿਲੋਸਫਰ ਦੀ ਬਿਲਕੁਲ ਹੈਨਰੀ ਬਰਗਸਨ ਹਾਂਜੀ ਉਹਨਾਂ ਨੂੰ ਲਾਈਫ ਫੋਰਸ ਕਹਿੰਦੇ ਹਾਂ ਅਸੀਂ ਅੱਛੀ ਅਤੇ ਉਹਦਾ ਵਾਈਟਲਿਜ਼ਮ ਇੱਕ ਮਸ਼ਹੂਰ ਹੈਗਾ ਠੀਕ ਹੈ ਜੀ ਉਸ ਬੰਦੇ ਨੇ ਲਾਈਫ ਫੋਰਸ ਦੇ ਬਾਰੇ 'ਚ ਇੱਕ ਨਾ ਹੋਰ ਕਹਿ ਦਈਏ ਇਹ ਇੰਗਲਿਸ਼ ਦੇ ਵਿੱਚ ਆਪਣਾ ਬਰਨਟ ਸ਼ਾਅ ਹੈ ਅੱਛਾ ਜੀ ਹਾਂਜੀ ਉਸਨੇ ਵੀ ਲਾਈਫ ਫੋਰਸ ਦੀ ਗੱਲ ਕੀਤੀ ਠੀਕ ਹੈ ਜੀ ਅਤੇ ਇੱਕ ਗ੍ਰੀਕ ਔਥਰ ਹੈਗਾ ਜ਼ੈਕਿਸ ਜ਼ੈਕਰ ਜ਼ੈਨਿਸ ਅੱਛਾ ਮਾਡਰਨ ਹੈਗਾ ਬਹੁਤ ਤਕੜਾ ਬੰਦਾ ਠੀਕ ਹੈ ਜੀ ਉਸ ਬੰਦੇ ਨੇ ਵੀ ਜ਼ੋਰਬਾ ਦੀ ਗ੍ਰੀਕ ਐਂਡ ਅਦਰਜ਼ ਉਹਦੇ ਕੰਮ ਨੇ ਠੀਕ ਹੈ ਜੀ ਉਹਦੇ 'ਚ ਉਹਨੇ ਗੱਲ ਕੀਤੀ
ਲਾਈਫ ਫੋਰਸ ਜਿਹੜੀ ਹੈਗੀ ਉਹ ਇੰਟਿਊਟਿਵ ਪਾਵਰ ਹੈ ਜਿਹੜੀ ਐਵੋਲਿਊਸ਼ਨ ਨੂੰ ਅੱਗੇ ਦਿੰਦੀ ਹੈ। ਜਿਹੜਾ ਐਵੋਲਿਊਸ਼ਨ ਆਪਾਂ ਡਿਵਾਈਨ ਲਾਫ ਐਵੋਲਿਊਸ਼ਨ ਆਪਾਂ ਕਰਦੇ ਨਾ, ਹਾਂਜੀ, ਕਿਉਂਕਿ ਐਵੋਲਿਊਸ਼ਨ ਦਾ ਪ੍ਰੋਸੈਸ ਹੈ ਲਗਾਤਾਰ ਵੱਧਦਾ ਹੈ ਵੱਧਦਾ ਹੈ, ਹਾਂਜੀ, ਠੀਕ ਹੈ ਜੀ, ਹਾਂਜੀ। ਕਾਰਲ ਮਾਰਕਸ ਜਦੋਂ ਕਹਿੰਦਾ ਹੈ ਥੀਸਿਸ ਐਂਟੀਥੀਸਿਸ ਗਿਵਸ ਸਿੰਥੇਸਿਸ, ਹਾਂਜੀ, ਤੇ ਸਿੰਥੇਸਿਸ ਜਿਹੜਾ ਹੁੰਦਾ ਉਹ ਪਹਿਲਾਂ ਦੋਨੋਂ ਤੋਂ ਚੰਗਾ ਹੁੰਦਾ, ਹਾਂਜੀ, ਅਸੀਂ ਵਿਕਾਸ ਕਰ ਰਹੇ ਹਾਂ, ਵਿਕਾਸ ਕਰ ਰਹੇ ਮਾਡਲ ਉਹਦਾ ਵਿਕਾਸ ਦਾ ਮਾਡਲ ਜੀ। ਅਤੇ ਜਿਹੜਾ ਹੈਨਰੀ ਬਰਗ ਸਿੰਘ ਹੈ ਉਸ ਨੂੰ ਦੁਨੀਆ ਦੇ ਵਿੱਚ ਅਸੀਂ ਫਾਦਰ ਆਫ ਕ੍ਰੀਏਟਿਵ ਐਵੋਲਿਊਸ਼ਨ ਕਹਿੰਦੇ ਹਾਂ, ਠੀਕ ਹੈ। ਉਸ ਬੰਦੇ ਨੇ ਇਸ ਕੰਮ ਦੇ ਉੱਤੇ ਇੰਟਿਊਸ਼ਨ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ, ਠੀਕ ਹੈ। ਇਹ ਜਿਹੜੇ ਸਾਰੇ ਟੂਲਸ ਨੇ, ਹਾਂਜੀ, ਇਹ ਟੂਲਸ ਮੈਂ ਜਦੋਂ ਡਿਵਾਈਨ 'ਤੇ ਗੱਲ ਕਰਦਾ ਐਵੋਲਿਊਸ਼ਨਰੀ ਪ੍ਰੋਸੈਸ ਜਿਹੜਾ ਰੱਬੀ ਆ, ਹਾਂਜੀ, ਤਾਂ ਉਹਦੇ ਵਿੱਚ ਮੈਂ ਯੂਜ਼ ਕਰਦਾ, ਇਸ ਲਈ ਮੈਂ ਨਾ ਥੈਂਕਫੁਲ ਹਾਂ, ਠੀਕ ਹੈ। ਅਤੇ ਜੇ ਕਿਸੇ ਨੇ ਇਹਨੂੰ ਸਮਝਣਾ ਹੀ ਹੋਵੇ, ਹਾਂਜੀ, ਤਾਂ ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਚੰਗਾ, ਠੀਕ ਹੈ, ਤਾਂ ਕਿ ਉਹ ਇਸ ਨੂੰ ਸਮਝ ਲੈਣ। ਡਰਨ ਦੀ ਲੋੜ ਨਹੀਂ, ਪੜ੍ਹ ਕੇ ਦੇਖੋ, ਪੜ੍ਹੋ, ਤੁਹਾਨੂੰ ਸਮਝ ਲੱਗੇਗੀ ਵੀ ਗੱਲ ਕੀ ਸੀਗੀ। ਹਾਂ, ਕਿਉਂਕਿ ਇਹ ਹੁਣ ਕਨਸੈਪਟ ਜਿਹੜਾ ਹੈਗਾ ਹੁਣ ਵਰਲਡ ਵਾਈਡ ਯੂਨੀਵਰਸਲ ਸਿਸਟਮ ਹੈਗਾ ਹੁਣ। ਕਿਹੜਾ ਜੀ? ਆਪਣਾ ਜਿਹੜਾ ਡਿਵਾਈਨ ਲਾਫ ਐਵੋਲਿਊਸ਼ਨ, ਠੀਕ ਹੈ, ਠੀਕ ਹੈ। ਪਰ ਜਿਹੜੀ ਕਾਰਲ ਮਾਰਕਸ ਦੀ ਗੱਲ ਕਰਦੇ ਸੀ ਜੀ, ਅਸੀਂ ਤਾਂ ਹੁਣ ਆਮ ਪੜ੍ਹਦੇ ਸੁਣਦੇ ਹਾਂ ਵੀ ਉਹਦੀ ਥਿਊਰੀ ਫੇਲ ਹੋ ਗਈ ਦੁਨੀਆ ਭਰ, ਜਿਹੜੇ ਮੁਲਕਾਂ 'ਚ ਉਹਦੀ ਥਿਊਰੀ ਲਾਗੂ ਹੋਈ ਸੀ ਉੱਥੋਂ ਮਾਰਕਸਿਜ਼ਮ ਜਿਹੜਾ ਖਤਮ ਹੁੰਦਾ। ਅੱਗੇ ਆਪਾਂ ਗੱਲ ਕਰਦੇ ਸੀਗੇ ਸਥਾਪਤੀਆਂ, ਹਾਂਜੀ, ਪਿਛਲੀ ਵਾਰ ਮੈਂ ਗੱਲ ਕੀਤੀ, ਹਾਂਜੀ, ਸਥਾਪਤੀਆਂ ਦੀ ਹੋਈ ਸੀ, ਬਿਲਕੁਲ, ਹਾਂਜੀ, ਐਸਟੈਬਲਿਸ਼ਡ ਰਿਲੀਜਨ ਦੀ ਗੱਲ, ਹਾਂਜੀ, ਹਾਂਜੀ। ਹੁਣ ਤੁਸੀਂ ਗੱਲ ਕੀਤੀ ਹੈ ਇਹ ਖਤਮ ਨਹੀਂ ਹੋ ਗਿਆ, ਉਹ ਮਾਰਕਸਿਜ਼ਮ ਐਸਟੈਬਲਿਸ਼ ਹੋ ਗਿਆ, ਅੱਛਾ ਜੀ, ਸੀਮਤ ਹੋ ਗਿਆ। ਹੁਣ ਇਹ ਮਾਰਕਸਿਜ਼ਮ ਜਿਹੜਾ ਕਾਰਲ ਮਾਰਕਸ ਵਾਲਾ ਜੀ, ਉਹ ਅੱਜ ਦੀਆਂ ਸਮੱਸਿਆਵਾਂ ਦਾ ਪੂਰੇ ਦਾ ਪੂਰਾ ਜਵਾਬ ਨਹੀਂ ਦਿੰਦਾ, ਕਿਉਂਕਿ ਉਹਦੇ ਆਧਾਰ ਦੇ ਵਿੱਚ ਜਿਹੜਾ ਵਰਕਰ ਹੈ ਜੀ, ਪ੍ਰੋਲੇਟ ਦੀ ਰੇਟ ਕਲਾਸ ਹੈ ਜਿਹੜੀ, ਹਾਂਜੀ, ਹਾਂਜੀ, ਉਹ ਉਹਨੂੰ ਇਹ ਨਹੀਂ ਹੁਣ ਕਹਿ ਸਕਦਾ ਯੂ ਆਰ ਨਥਿੰਗ ਟੂ ਲੂਜ਼ ਬਟ ਯੂਅਰ ਚੇਨਸ। ਹੁਣ ਉਹ ਬੰਦਾ ਜਿਹੜਾ ਹੈਗਾ ਵਰਕਰ ਜਿਹੜਾ ਹੈਗਾ ਉਹ ਇੰਟਲੈਕਚੁਅਲ ਵਰਕਰ ਹੋ ਗਿਆ। ਇਹ ਸੈਂਟੀਫਿਕ ਡਿਵੈਲਪਮੈਂਟ ਦੀ ਏਜ ਦੇ ਵਿੱਚ ਵਿਗਿਆਨ ਇੰਨਾ ਵੱਧ ਗਿਆ, ਹਾਂਜੀ, ਕਿ ਕਹੀ ਚੱਕ ਕੇ ਫੇਰਨ ਵਾਲਾ ਬੰਦਾ ਨਹੀਂ, ਟਰੈਕਟਰ ਚਲਾਉਣ ਵਾਲਾ ਬੰਦਾ ਹੋ ਗਿਆ ਵਰਕਰ, ਬਿਲਕੁਲ, ਹਾਂਜੀ। ਤਾਂ ਜਦੋਂ ਉਹ ਇੰਟਲੈਕਚੁਅਲ ਵਰਕਰ ਉਹਦਾ ਬੇਸ ਹੋ ਗਿਆ ਜੀ, ਇਹਦਾ ਮਤਲਬ ਹੈ ਵੀ ਉਹਦੀ ਆਈਡੀਆਲੋਜੀ ਨੇ ਇੱਕ ਪੜਾਂਗ ਪੱਟਣੀ ਸੀ ਅਤੇ ਮਾਰਕਸਿਜ਼ਮ ਨੇ ਪੱਟੀ ਨਹੀਂ। ਇਸ ਲਈ ਫੇਲ ਨਾ ਕਹੋ, ਪਿੱਛੇ ਰਹਿ ਗਿਆ ਕਹੋ, ਪਿੱਛੇ ਰਹਿ ਗਿਆ, ਚਲੋ, ਹਾਂਜੀ, ਠੀਕ ਹੈ, ਠੀਕ ਹੈ ਜੀ, ਹਾਂਜੀ, ਪਿੱਛੇ ਰਹਿ ਗਿਆ। ਹਾਂ, ਅਤੇ ਅੱਗੇ ਚੱਲੀਏ ਫਿਰ, ਹੁਣ ਇਹ ਤੋਂ ਮਾਰਕਸ ਤੋਂ ਅੱਗੇ ਫਿਰ ਹੋਰ ਕੌਣ ਨੇ ਜੀ? ਇੱਕ ਜੀ ਆਪਣੇ ਡਾਰਵਿਨ ਹੋਇਆ, ਅੱਛਾ ਜੀ, ਵਰਲਡ ਜੌਨ ਦੀ ਹੈ ਜੀ, ਉਹਨਾਂ ਫਿਰ ਵੀ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ। ਉਹਨਾਂ ਦੀ ਬੁੱਕ ਹੈਗੀ ਓਰੀਜਨ ਆਫ ਸਪੀਸੀਜ਼, ਅੱਛਾ ਜੀ, ਉਹਦੇ 'ਚ ਉਹਨਾਂ ਨੇ ਡਿਸਕਸ ਕੀਤਾ ਵੀ ਜ਼ਿੰਦਗੀ ਜਿਹੜੀ ਹੈਗੀ ਜੀ ਉਹ ਛੋਟੇ ਤੋਂ ਹੌਲੀ ਹੌਲੀ ਡਿਵੈਲਪ ਕਿਵੇਂ ਹੁੰਦੀ ਹੈ। ਅੱਛਾ ਜੀ, ਉਹਦੇ ਵਿੱਚ ਉਹਨਾਂ ਦਾ ਜਿਹੜਾ ਬੇਸਿਕ ਗੱਲ ਹੈਗੀ ਉਹਨੂੰ ਕਹਿੰਦੇ ਸਰਵਾਈਵਲ ਆਫ ਦੀ ਫਿਟੈਸਟ। ਅੱਛਾ ਜੀ, ਬਈ ਇਸ ਨੇਚਰ ਦੇ ਵਿੱਚ ਜਿਹੜਾ ਉਹੀ ਸਰਵਾਈਵ ਕਰਦੀ ਹੈ ਸਪੀਸੀਜ਼, ਹਾਂਜੀ, ਜਿਹੜੀ ਹਾਲਾਤਾਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦੀ ਜਾਂ ਉਹਦੇ ਅਨੁਸਾਰ ਅੱਗੇ ਤੁਰ ਪੈਂਦੀ ਜਾਂ ਉਹੋ ਜਿਹੀ ਹੁੰਦੀ ਹੈ, ਠੀਕ ਹੈ, ਜਿਹੜੇ ਉਹਨੂੰ ਜਵਾਬ ਨਹੀਂ ਦਿੰਦੇ ਉਹ ਨਸਲਾਂ ਖਤਮ ਹੁੰਦੀਆਂ, ਠੀਕ ਹੈ। ਉਹਦਾ ਜਿਹੜਾ ਹੈਗਾ ਉਸ ਨੂੰ ਅਸੀਂ ਬਾਬਾ ਮੰਨਦੇ ਹਾਂ ਬਾਇਓਲੋਜੀਕਲ ਐਵੋਲਿਊਸ਼ਨ ਦਾ, ਠੀਕ ਹੈ, ਇਹ ਲਫ਼ਜ਼ ਉਹਦੇ ਲਈ ਅਸੀਂ ਯੂਜ਼ ਕਰਦੇ ਹਾਂ, ਠੀਕ ਹੈ। ਅਤੇ ਜਦੋਂ ਵੀ ਆਪਾਂ ਉਸ ਬਾਇਓਲੋਜੀਕਲ ਐਵੋਲਿਊਸ਼ਨ ਦੀ ਗੱਲ ਕਰਨੀ ਹੈ ਤਾਂ ਉਹ ਉਦੋਂ ਅਸੀਂ ਡਾਰਵਿਨ ਬਾਬੇ ਦੀ ਗੱਲ ਕਰਦੇ ਹਾਂ। ਉਹਨੇ ਮਤਲਬ ਦੱਸਿਆ ਵੀ ਕਿੱਥੋਂ ਕਿੱਥੋਂ ਵਿਕਾਸ ਕਰਕੇ ਬਿਲਕੁਲ ਪੂਰੀ ਆਦਮੀ ਤੱਕ ਕਿਵੇਂ ਪਹੁੰਚਿਆ, ਹਾਂਜੀ, ਬਈ ਜਿਹੜੇ ਜਿਹੜਾ ਕਹਿੰਦੇ ਬਨ ਮਾਨਸ ਤੋਂ ਲੈ ਕੇ ਉਹ ਬਾਂਦਰ ਬਣ ਗਿਆ ਜੀ, ਫਿਰ ਉਹ ਬੰਦਾ ਬਣ ਗਿਆ, ਹਾਂਜੀ, ਹਾਂਜੀ, ਹਾਂ, ਬਿਲਕੁਲ, ਬਨ ਮਾਨਸ ਬਣ ਗਿਆ, ਹਾਂਜੀ, ਹਾਂਜੀ, ਹਾਂਜੀ। ਉਹ ਜਿਹੜਾ ਸਰ ਦਾ ਸਾਰਾ ਹੈਗਾ ਉਹਦੀ ਬੁਨਿਆਦੀ ਕਿਤਾਬ ਹੈਗੀ ਓਰੀਜਨ ਆਫ ਸਪੀਸੀਜ਼, ਹਾਂਜੀ, ਅਤੇ ਉਹਦੇ ਬਹੁਤ ਜ਼ਿਆਦਾ ਕੰਮ ਹੋਇਆ, ਠੀਕ ਹੈ ਜੀ, ਜਿੱਥੋਂ ਵੀ ਜਾ ਕੇ ਜਿਵੇਂ ਮਰਜ਼ੀ ਜਾ ਕੇ ਉਸ ਨੂੰ ਨਾ ਸਟੱਡੀ ਕੀਤਾ ਜਾ ਸਕਦਾ, ਠੀਕ ਹੈ ਜੀ। ਮੈਨੂੰ ਬਹੁਤ ਫਾਇਦਾ ਹੋਇਆ ਇਹਨਾਂ ਤਿੰਨ ਸੋਰਸਿਸ ਦਾ, ਕਿਉਂਕਿ ਮੇਰਾ ਕੰਮ ਬਹੁਤ ਆਸਾਨ ਹੋ ਗਿਆ, ਠੀਕ ਹੈ ਜੀ, ਕਿਉਂਕਿ ਮੈਨੂੰ ਮੇਰੇ ਦਿਮਾਗ 'ਚ ਗੱਲਾਂ ਆਈਨਸਟਾਈਨ ਵੀ ਟਿਕਾਤਾ, ਠੀਕ ਹੈ, ਮਾਰਕਸ ਵੀ ਟਿਕਾਤਾ, ਠੀਕ ਹੈ, ਅਤੇ ਡਾਰਵਿਨ ਬਾਬਾ ਵੀ ਟਿਕਾਤਾ, ਠੀਕ ਹੈ ਜੀ, ਅਤੇ ਉਹਦੇ ਨਾਲ ਆਪਣੇ ਖਲੀਲ ਜਬਰਾਨ ਵੀ ਟਿਕਾਤਾ, ਮਾਡਰਨ। ਫਿਰ ਡਾਰਵਿਨ ਦੀ ਥਿਊਰੀ ਹੈ ਜੀ, ਤੁਸੀਂ ਉਹਨੂੰ ਕੰਪਲੀਟਲੀ ਮੰਨਦੇ ਹੋ ਵੀ ਸਹੀ ਹੈ? ਆਪਾਂ ਇਸ ਤਰ੍ਹਾਂ ਹੈਗਾ, ਆਪਾਂ ਉਹਦੀਆਂ ਟੈਕਨੀਕਲ ਜਿਹੜੀਆਂ ਫਰਦਰ ਐਰਰਸ ਨਹੀਂ ਜਾਂਦੇ, ਅੱਛਾ, ਨਾ ਉਹਦੀ ਆਪਾਂ ਡਿਵੈਲਪਮੈਂਟ ਜਾਂਦੇ ਹਾਂ, ਠੀਕ ਹੈ। ਆਪਾਂ ਮੰਨ ਲਿਆ ਵੀ ਜਿਹੜਾ ਸੰਸਾਰ ਦੇ ਉੱਤੇ ਜਿਹੜਾ ਵਿਕਾਸ ਹੈਗਾ ਉਹ ਇਸ ਤਰੀਕੇ ਦੇ ਨਾਲ ਹੋਇਆ, ਠੀਕ ਹੈ ਜੀ, ਕਿਉਂਕਿ ਡਾਰਵਿਨ ਦੇ ਵਿੱਚ ਇੱਥੇ ਉੱਥੇ ਮਾੜੇ ਮੋਟੇ
ਨੁਕਸ ਕੱਢਣੇ ਜਿਹੜੇ ਆ ਉਹ ਅਸੀਂ ਲੋਕ ਜਿਹੜੇ ਪੀ ਐਚ ਡੀ ਕਰਦੇ ਹਾਂ ਕੰਮ ਹੀ ਹੁੰਦਾ ਮਤਲਬ ਹੁੰਦਾ ਵੀ ਕੋਈ ਨੁੱਕ ਜੀ ਪਿੱਛੋਂ ਨੁਕਸ ਕੱਢੋ ਹਾਂ ਕੋਈ ਨਾ ਕੋਈ ਨੁਕਸ ਕੱਢੋ ਨਵਾਂ ਜਿਹਾ ਨੁਕਸ ਕੱਢੋ ਉਹ ਕਹਿੰਦੇ ਡਿਗਰੀ ਅਵਾਰਡ ਕਰ ਦਿਓ ਠੀਕ ਹੈ ਜੀ ਠੀਕ ਹੈ ਤਾਂ ਜਿਹੜੇ ਮਾਡਰਨ ਸਕਾਲਰਸ ਹੈਗੇ ਅਸੀਂ ਜਿਹੜੇ ਖਾਸ ਤੌਰ 'ਤੇ ਆਪਣੇ ਆਪ ਨੂੰ ਕਿ ਜਿਹੜੇ ਪ੍ਰੋਫੈਸਰ ਹੁੰਦੇ ਹਾਂ ਹੈਂਜੀ ਉਹ ਇਸ ਤਰ੍ਹਾਂ ਦੇ ਪਰ ਜਿਹੜੇ ਬੇਸਿਕਸ ਨੇ ਨਾ ਹਾਂਜੀ ਇਹ ਤਿੰਨਾਂ ਦੇ ਕੋਲ ਠੀਕ ਹੈ ਉਹ ਮੈਂ ਪਕੜ ਲਈ ਹਾਂ ਠੀਕ ਹੈ ਸਿੱਧੀ ਤਾਂ ਗੱਲ ਹੈ ਵੀ ਉਹ ਪਰਮਾਤਮਾ ਨੇ ਮੇਰੇ 'ਚ ਫਿੱਟ ਕਰਤੀ ਬਿਲਕੁਲ ਬਿਲਕੁਲ ਜੀ ਮਤਲਬ ਏਡਾ ਵੱਡਾ ਸਮਝਣਾ ਜਿਹੜਾ ਕਹਿੰਦਾ ਕੋਈ ਬਹੁਤ ਮੁਸ਼ਕਲ ਹੈ ਠੀਕ ਹੈ ਅਤੇ ਇਹਦੇ 'ਚ ਇਹਨੂੰ ਆਪਾਂ ਡਿਵੈਲਪਮੈਂਟ ਦੇ ਵਿੱਚ ਲੈ ਲਿਆ ਅਤੇ ਮੈਂ ਆਪਣੇ ਸਿਸਟਮ ਦੇ ਵਿੱਚ ਨਾ ਤਾਂ ਮੈਟੀਰੀਅਲਿਜ਼ਮ ਅਤੇ ਆਈਡਲਿਜ਼ਮ ਦੀ ਗੱਲ ਕੀਤੀ ਹੈ ਠੀਕ ਹੈ ਜੀ ਕਿਉਂਕਿ ਉਹ ਨਹੀਂ ਕਰਤਾ ਆਈਨਸਟਾਈਨ ਨੇ ਜਦੋਂ ਐਟਮ ਨੂੰ ਬ੍ਰੇਕ ਕਰਕੇ ਐਨਰਜੀ ਫਾਰਮ 'ਚ ਕਰਤਾ ਹਾਂਜੀ ਤਾਂ ਮਟੀਰੀਅਲਿਜ਼ਮ ਅਤੇ ਆਈਡਲਿਜ਼ਮ ਦਾ ਮਸਲਾ ਖਤਮ ਹੋ ਗਿਆ ਹਾਂਜੀ ਉਸ ਬੰਦੇ ਨੇ ਕਰਤਾ ਬਿਲਕੁਲ ਹਾਂਜੀ ਦੂਜੇ ਦੁਨੀਆ 'ਤੇ ਸੁਧਾਰ ਕਿਵੇਂ ਹੋ ਸਕਦਾ ਮੈਂ ਕਹਿਤਾ ਵੀ ਭਾਈ ਉਹ ਬਾਬਾ ਮਾਰਕਸ ਹੈ ਜਿਹੜਾ ਉਹਦਾ ਟੂਲ ਬਹੁਤ ਵਧੀਆ ਉਹਦੇ ਹਥਿਆਰ ਵਰਤ ਲਓ ਠੀਕ ਹੈ ਜੀ ਅਤੇ ਇਸ ਸਾਰੇ ਨੂੰ ਸਮਝਣ ਦੀ ਐਵੋਲਿਊਸ਼ਨ ਨੂੰ ਹਾਂਜੀ ਜੱਗ ਦੀ ਨੂੰ ਹਾਂਜੀ ਮੈਂ ਕਿਹਾ ਵੀ ਬਾਬਾ ਜਿਹੜਾ ਆਪਣਾ ਹੈਗਾ ਬਾਬਾ ਮੀਨਸ ਆਪਣਾ ਫਕੀਰ ਜੀ ਹਾਂਜੀ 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 ਅਤੇ ਆਪਣਾ ਹੋ ਗਿਆ ਕਿਹੜਾ ਸੀਗਾ ਡਾਰਬਨ ਡਾਰਬਨ ਹਾਂਜੀ ਠੀਕ ਹੈ ਹਾਂਜੀ ਇਹਨਾਂ ਤਿੰਨਾਂ ਨੂੰ ਮੈਂ ਮੰਨ ਲਿਆ ਆਸਰੇ ਮੰਨ ਲਿਆ ਠੀਕ ਹੈ ਜੀ ਠੀਕ ਹੈ ਕਿਉਂਕਿ ਇਹਨਾਂ 'ਚ ਮੈਨੂੰ ਫਰਕ ਜਾਣ ਦੀ ਲੋੜ ਨਹੀਂ ਸੀ ਠੀਕ ਹੈ ਜੀ ਮੇਰੇ ਹਿੱਸੇ ਪਹਿਲਾਂ ਕੀ ਆਇਆ ਉਹ ਦੱਸੋ ਜੀ ਹੁਣ ਮੇਰੇ ਹਿੱਸੇ ਆਇਆ ਗੋਡ ਟੂ ਮੈਨ ਮੈਨ ਦਾ ਵੀ ਮਤਲਬ ਮੇਰੇ ਨਾਲ ਮੈਨ ਨਾਲ ਵੀ ਤਾਲਕ ਨਹੀਂ ਹੈ ਅੱਛਾ ਜੀ ਮੈਨ ਵਾਲਾ ਤਾਲਕ ਤਾਂ ਹੋ ਗਿਆ ਡਰਬਨ ਦਾ ਜੀ ਮੇਰਾ ਤਾਲਕ ਹੋ ਗਿਆ ਵੀ ਜਿਹੜੀ ਜੀਵ ਆਤਮਾ ਠੀਕ ਹੈ ਜੀ ਕਿਉਂਕਿ ਮੇਰਾ ਇਨਰ ਨਾਲ ਮਤਲਬ ਆ ਠੀਕ ਹੈ ਜੀ ਅਤੇ ਇਨਰ ਦਾ ਮਤਲਬ ਇਹਨਾਂ ਤਿੰਨਾਂ ਦਾ ਨਹੀਂ ਹੈ ਇਹ ਮੇਰੇ ਸਪੋਰਟਰਸ ਸਪੋਰਟਰਸ ਠੀਕ ਹੈ ਜੀ ਠੀਕ ਹੈ ਪੂਰਕ ਨੇ ਪਿੱਛੇ ਮੈਂ ਤੁਹਾਨੂੰ ਕਿਹਾ ਸੀਗਾ ਬਈ ਅਰਬ ਅਰਬ ਤੰਦੂਕਾਰਾਂ ਦੇ ਉੱਤੇ ਰਸ਼ੀਅਨ ਸਾਇੰਟਿਸਟਾਂ ਨੇ ਕੰਮ ਕੀਤਾ ਬਿਲਕੁਲ ਹਾਂਜੀ ਮੈਂ ਉਹਨੂੰ ਮੰਨਦਾ ਇਹਦਾ ਮਤਲਬ ਹੈ ਬਈ ਉਹਨਾਂ ਦੇ ਜਿਹੜੇ ਰਜਿਸਟਰ ਉਹਦੀ 'ਚ ਡਿਸਕਵਰੀਜ਼ ਨੇ ਹਾਂਜੀ ਉਹਨਾਂ ਨੂੰ ਮੈਂ ਵੇ ਕੀਤਾ ਠੀਕ ਹੈ ਜੀ ਠੀਕ ਹੈ ਨਾ ਉਹਦੇ ਵਿੱਚ ਮੈਂ ਆਪਣਾ ਜਿਹੜਾ ਸੀਗਾ ਨਾ ਦੋ ਲਾਭ ਆਤੇ ਆਪਦੇ ਠੀਕ ਹੈ ਉਹ ਉਹਨਾਂ ਕੋਲ ਨਹੀਂ ਹੈਗੇ ਹਾਂਜੀ ਹਾਂਜੀ ਠੀਕ ਹੈ ਜਿਹਦੇ ਬਣ ਦੀ ਗੱਲ ਕੀਤੀ ਸੀ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਅਤੇ ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਮੈਂ ਇਹਨਾਂ ਨੂੰ ਸਮਝ ਲਿਆ ਠੀਕ ਹੈ ਜੀ ਪਰ ਇਹਨਾਂ ਦੇ ਵਿੱਚ ਜਿਹੜੀ ਲਾਈਫ ਫੋਰਸ ਕਿਵੇਂ ਐਕਟ ਕਰਦੀ ਹੈ ਜੀ ਐਵੋਲਿਊਸ਼ਨ ਦੀ ਹਾਂਜੀ ਉਹ ਮੈਂ ਇਹਨਾਂ 'ਚ ਵੀ ਪਾ ਲਈ ਠੀਕ ਹੈ ਜੀ ਅਤੇ ਮੇਰੇ ਕੋਲ ਕੰਮ ਆ ਗਿਆ ਇੱਕ ਤਾਂ ਪਰਮਾਤਮਾ ਸਿੱਧੀ ਗੱਲ ਕੋ ਰੱਬ ਤੋਂ ਮਨੁੱਖ ਤੱਕ ਦਾ ਸਫ਼ਰ ਅੰਦਰੂਨੀ ਬਿਲਕੁਲ ਹਾਂਜੀ ਅਤੇ ਬੰਦੇ ਤੋਂ ਰੱਬ ਬਣਨ ਦਾ ਸਫ਼ਰ ਇਹ ਬੰਦੇ ਤਾਂ ਸਾਰੇ ਹੀ ਰੱਬ ਬਣਨਾ ਚਾਹੁੰਦੇ ਆ ਜੀ ਹਾਂ ਇਹਦੇ ਪਿੱਛੇ ਕੀ ਕਿਹੜੀ ਚੀਜ਼ ਆ ਇਹਦੇ ਪਿੱਛੇ ਇਹ ਹੈ ਬਈ ਬੰਦਾ ਛੱਡੂ ਕੀ ਜਨਮ ਤੋਂ ਲੈ ਕੇ ਜੁੜਿਆ ਹੋਇਆ ਸਾਰੇ ਦੇ ਨਾਲ ਹਾਂਜੀ ਬਿਲਕੁਲ ਜੀ ਬਣਾਉਣ ਦੇ ਨਾਲ ਧਰਤੀ ਦੇ ਨਾਲ ਧਰਤੀ ਦੀ ਕਮਾਈ ਨਾਲ ਜਿਵੇਂ ਆਪਾਂ ਕੈਨੇਡਾ 'ਚ ਬੈਠੇ ਹਾਂ ਛੋਟੇ ਘਰ ਵਾਲਾ ਕਹਿੰਦਾ ਮੇਰਾ ਵੱਡਾ ਘਰ ਹੋਵੇ ਮੇਰਾ ਫਲਾਂ ਹੋਵੇ ਮੈਂ ਇੰਡੀਆ ਜਾ ਕੇ ਕਹਾਂ ਮੇਰੇ ਫਲਾਣੇ ਫਲਾਣੇ ਆ ਫਲਾਣੇ ਫਲਾਣੇ ਮੇਰਾ ਫਲਾਂ ਬਿਜ਼ਨਸ ਹੈ ਮੇਰਾ ਫਲਾਂ ਬਿਜ਼ਨਸ ਹੈ ਇਹ ਤਾਂ ਨਹੀਂ ਕੋਈ ਕਹਿੰਦਾ ਕਿ ਮੈਂ ਅਧਿਆਤਮਿਕ ਤੌਰ 'ਤੇ ਕੀ ਹੈਗਾ ਮੈਂ ਕੀ ਹਾਂ ਠੀਕ ਹੈ ਠੀਕ ਹੈ ਨਾ ਜੀ ਹੁਣ ਸਾਹਿਬ ਹੁਣ ਆਪਾਂ ਜਿਹੜੇ ਬੰਦੇ ਰੱਬ ਨੂੰ ਮਿਲਣਾ ਚਾਹੁੰਦੇ ਆ ਹੁਣ ਆਪਾਂ ਰੱਬ ਦੀ ਗੱਲ ਕਰ ਲਈ ਰੱਬ ਦੇ ਜਿਹੜੇ ਭੇਜੇ ਖਾਸ ਬੰਦਿਆਂ ਦੀ ਗੱਲ ਕਰ ਲਈ ਹੁਣ ਤੁਸੀਂ ਆਤਮਾ 'ਤੇ ਕੰਮ ਤੁਹਾਡਾ ਸਾਰਾ ਹੈਗਾ ਹੁਣ ਬੰਦੇ ਦੀ ਗੱਲ ਆ ਜਿਹੜੇ ਹਿਊਮਨ ਬੀਂਗ ਆ ਇੱਥੇ ਪਹੁੰਚੇ ਹਾਂ ਆਪਾਂ ਇਹ ਵੀ ਬੜੀ ਰੱਬ ਨੇ ਟੇਢੀ ਚੀਜ਼ ਬਣਾਈ ਆ ਇਹ ਹੌਲੀ ਹੌਲੀ ਕੋਸ਼ਿਸ਼ ਇਹਦੀ ਇਹ ਆ ਭਾਵੇਂ ਉਹ ਅਧਿਆਤਮਿਕ ਰਾਹ 'ਤੇ ਜਾ ਕੇ ਅਤੇ ਭਾਵੇਂ ਆਪਣੇ ਹੋਰ ਵਸੀਲਿਆਂ ਨਾਲ ਚਾਹੁੰਦਾ ਇਹ ਵੀ ਰੱਬ ਬਣਨੇ ਆ ਬਈ ਉਹ ਜਿਹੜੀ ਵੱਡੀ ਪਾਵਰ ਆ ਉਹ ਮੇਰੇ ਹੱਥ ਲੱਗੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ ਬਾਰੇ ਦੱਸੋ ਬੰਦਾ ਕੀ ਚੀਜ਼ ਆ ਇਹਦੇ ਬਾਰੇ ਜਿਹੜੀ ਗੱਲ ਮੇਰੇ ਹਿੱਸੇ ਆਈ ਆ ਜੀ ਉਹ ਉਹ ਗੱਲ ਹੈ ਜਿਹੜੀ ਅੱਜ ਤੱਕ ਕਿਸੇ ਧਰਮ ਵਾਲਿਆਂ ਨੇ ਵੀ ਨਹੀਂ ਕਹੀ ਅੱਛਾ ਜੀ ਜੀ ਉਹਦਾ ਇਹ ਹੈਗਾ ਬਈ ਆਪਾਂ ਕਹਿੰਦੇ ਹਾਂ ਜਿਹੜੇ ਪੰਜ ਉਗਣ ਨੇ ਉਹਨਾਂ ਨੂੰ ਛੱਡ ਦਿਓ ਜੀ ਸੱਚ ਬੋਲੋ ਝੂਠ ਨੂੰ ਛੱਡ ਦਿਓ ਜੀ ਲੋਭ ਲਾਲਚ ਨਾ ਕਰੋ ਸਿਨੇਮਾ ਰਹੋ ਜੀ ਹਾਂਜੀ ਇਹ
ਬਿਲਕੁਲ ਸਟੇਟਮੈਂਟਸ ਦਿੰਦੇ ਹਾਂ ਬਿਲਕੁਲ ਹੀ ਵੀ ਆ ਜਾਂ ਆ ਜਾਂ ਆ ਜਾਂ ਆ, ਠੀਕ ਹੈ ਨਹੀਂ ਬਿਲਕੁਲ ਹਾਂਜੀ। ਜਿਹੜਾ ਮਨੁੱਖ ਹੈ ਜੀ ਉਹਨੇ ਧਰਤੀ 'ਤੇ ਰਹਿਣਾ ਜੀ, ਅਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਸਾਰੇ ਧਰਮਾਂ ਵਾਲਿਆਂ ਨੂੰ ਮਾਡਰਨ ਵਾਲੇ ਤਾਂ ਹੁਣ ਕਹਿੰਦੇ ਆਪਣੇ ਬਾਪ ਜਿਹੜੇ ਵੱਡੇ ਨੇ ਹਾਂਜੀ ਉਹ ਸਥਾਪਤੀਆਂ 'ਚ ਹੋ ਗਏ ਹਾਂਜੀ। ਮੈਂ ਇਹ ਕਹਿਣਾ ਵੀ ਜੇ ਰੱਬ ਨੇ ਤੁਹਾਡੇ ਵਾਲੀ ਗੱਲ ਮੰਨਣੀ ਸੀ ਤਾਂ ਬੰਦੇ ਦੇ ਢਿੱਡ ਕਿਉਂ ਲਾਇਆ? ਸਹੀ ਜੀ, ਬੰਦੇ ਕੋਲ ਅਧਿਆਤਮਿਕ ਸੰਘਰਸ਼ ਕਰਨ ਲਈ ਜੀ, ਇਨਰ ਸਟਰਗਲ ਕਰਨ ਲਈ ਜੀ ਉਹਨੇ ਇਸ ਨੂੰ ਬਣਾ ਦਿੱਤਾ, ਸੰਸਾਰ ਨਾਲ ਜੋੜਤਾ। ਬਿਲਕੁਲ, ਤਾਂ ਸਭ ਸਮਾਂ ਹੋ ਗਿਆ ਇੱਕ ਬ੍ਰੇਕ ਦਾ ਜੀ, ਬ੍ਰੇਕ ਤੋਂ ਬਾਅਦ ਵਾਪਸ ਆਉਂਦੇ। ਹੁਣ ਆਪਣੀ ਗੱਲ ਆਈ ਹੈ ਜੀ ਆਮ ਲੋਕਾਂ ਦੀ, ਅਤੇ ਪ੍ਰੋਗਰਾਮ ਵੀ ਅਖੀਰਲੇ ਪੜਾਅ ਦੇ ਵਿੱਚ ਆ। ਛੋਟੀ ਬ੍ਰੇਕ, ਹੁਣੇ ਵਾਪਸੀ। ਤੁਹਾਡੀ ਅਤੇ ਸਾਡੀ ਯਾਨੀ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਮਸਲੇ, ਕੁਝ ਦੇਸ਼ ਦੇ, ਕੁਝ ਪ੍ਰਦੇਸ਼ ਦੇ, ਕੁਝ ਵਿਦੇਸ਼ ਦੇ, ਕੁਝ ਇਤਿਹਾਸ ਦੇ, ਕੁਝ ਮਿਥਿਹਾਸ ਦੇ, ਕੁਝ ਸਮਾਜ ਦੇ, ਕੁਝ ਰਾਜਨੀਤੀ ਦੇ, ਕੁਝ ਚੰਗੇ ਵੀ ਕਦੇ ਕਦੇ ਮਾੜੇ ਵੀ, ਅਸੀਂ ਸਾਰੇ ਮਸਲੇ ਵਿਚਾਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੋਮਵਾਰ ਤੋਂ ਸ਼ਨੀਵਾਰ ਤੱਕ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਐਟ ਪ੍ਰਾਈਮ ਏਸ਼ੀਆ ਟੀਵੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਆਪ ਜੀ ਸਵਾਗਤ ਹੈ ਜੀ। ਗੱਲਬਾਤ ਦੀ ਲੜੀ ਨੂੰ ਅੱਗੇ ਚਲਾਉਂਦੇ ਹਾਂ ਜੀ। ਡਾਕਟਰ ਸਾਹਿਬ, ਹੁਣ ਅਸੀਂ ਗੱਲ ਕਰਦੇ ਸੀ ਮਨੁੱਖ ਦੀ, ਹਿਊਮਨ ਦੀ, ਇਹ ਰੱਬ ਬਣਨ ਦੇ ਚੱਕਰਾਂ 'ਚ ਪਿਆ ਹੋਇਆ। ਇਹ ਕਹਿੰਦਾ ਵੀ ਜੇ ਵੱਡਾ ਰੱਬ ਨਹੀਂ ਕਿਤੇ ਛੋਟਾ ਜਿਹਾ ਰੱਬ ਹੀ ਬਣ ਜਾਣ, ਜੇ ਉਹਦੀ ਸਲਤਨਤ ਸਾਰੀ ਦੁਨੀਆ ਮੇਰੀ, ਚਲੋ ਪਿੰਡ ਸ਼ਹਿਰ ਜਾਂ ਕੋਈ ਹੋਰ ਨਹੀਂ ਤਾਂ ਘਰ ਹੀ ਹੋਵੇ, ਕਿਤੇ ਨਾ ਕਿਤੇ ਮੇਰਾ ਵੀ ਹੁਕਮ ਚੱਲਦਾ ਹੋਵੇ। ਇਹ ਕੀ ਪ੍ਰਵਿਰਤੀ ਹੈ ਜੀ ਇਹਦੇ 'ਚ? ਜੇ ਦੀ ਆਪਾਂ ਬੁਨਿਆਦੀ ਚੀਜ਼ ਨਾ ਜੜ ਨਹੀਂ ਫੜਾਂਗੇ ਤਾਂ ਗੱਲ ਉਪਰੀ ਜੀ ਰਹਿ ਜਾਣੀ, ਠੀਕ ਹੈ, ਸੁਪਰਫਿਸ਼ੀਅਲ ਜੀ ਟਾਕ ਹੋ। ਹਾਂਜੀ ਹਾਂਜੀ, ਆਪਾਂ ਨੂੰ ਇਸ ਦੀ ਜੜ ਦੇ ਵਿੱਚ ਜਾਣਾ ਚਾਹੀਦਾ, ਠੀਕ ਹੈ। ਮੇਰਾ ਖਿਆਲ ਹੈ ਕਿ ਪਿਛਲੇ ਲੈਕਚਰ ਦੇ ਵਿੱਚ ਵੀ ਆਪਾਂ ਉਹਦਾ ਜ਼ਿਕਰ ਕੀਤਾ ਸੀ ਜੀ, ਜਿਹਦੇ ਵਿੱਚ ਮਾਇਆ ਦੀ ਫਾਰਮੇਸ਼ਨ ਰਚਨੀ, ਮਾਇਆ ਮੀਨਸ ਦ੍ਰਿਸ਼ਟੀਮਾਨ ਚੀਜ਼ਾਂ। ਹਾਂਜੀ ਹਾਂਜੀ ਹਾਂਜੀ, ਜਿਹੜਾ ਅਸੀਂ ਆਪਣੇ ਸਿਵ ਸ਼ਕਤੀ ਸ਼ਕਤੀ ਤੋਂ ਫਿਰ ਮਾਇਆ ਪੈਦਾ, ਸ਼ਕਤੀ ਤੋਂ ਮਾਇਆ ਦਾ ਛੇਵਾਂ ਐਲੀਮੈਂਟ ਸੀਗਾ। ਹਾਂਜੀ ਹਾਂਜੀ ਬਿਲਕੁਲ, ਸ਼ਿਵ ਸੂਤਰ ਦੀ ਗੱਲ ਕਰ। ਹਾਂਜੀ ਹਾਂਜੀ, ਉਹਦੇ ਵਿੱਚ ਮੈਂ ਕਹੀ ਜਾਂਦਾ ਕਈ ਗੱਲ, ਉਹ ਗੱਲ ਇਹ ਹੈ ਕਿ ਜਦੋਂ ਸੋਲਿਡ ਬਣ ਗਿਆ ਜੀ, ਸੋਲਿਡ ਪਾਣੀ ਬਣ ਗਿਆ, ਹਵਾ ਬਣ ਗਈ, ਹਵਾ ਤਾਂ ਹੀ ਸੀ, ਹਾਂਜੀ, ਅਤੇ ਧਰਤੀ ਬਣ ਗਈ, ਬਿਲਕੁਲ, ਤਾਂ ਉਹਨਾਂ ਦੇ ਕੰਢਿਆਂ ਦੇ ਉੱਤੇ ਅਮੂਬਾ ਪੈਦਾ ਹੋਇਆ। ਬਿਲਕੁਲ ਹਾਂਜੀ, ਆਪਾਂ ਗੱਲ ਕੀਤੀ। ਹਾਂਜੀ ਹਾਂਜੀ ਹਾਂ, ਅਮੀਬਾ ਜਿਹੜੀ ਸੀ ਨਾ ਪਹਿਲੀ ਜ਼ਿੰਦਗੀ ਸੀ, ਠੀਕ ਹੈ ਜੀ, ਫਸਟ ਲਾਈਫ ਉੱਥੋਂ ਸ਼ੁਰੂ ਹੋਈ, ਠੀਕ ਹੈ ਜੀ, ਠੀਕ ਹੈ ਨਾ। ਹਾਂਜੀ, ਹੁਣ ਉਹਦੀ ਅੰਡਰਸਟੈਂਡਿੰਗ ਦੀ ਜ਼ਰੂਰਤ ਹੈ। ਮੈਂ ਇੱਕ ਪਾਸਿੰਗ ਰੈਫਰੈਂਸ ਤੁਹਾਨੂੰ ਕਿਹਾ ਸੀਗਾ ਵੀ ਤੁਹਾਡੇ ਕਾਲਜ ਦਾ ਮੈਂ ਦੇਣਦਾਰ ਹਾਂ, ਮੈਨੂੰ ਕੋਨਸੈਪਟ ਕਲੀਅਰ ਹੋਇਆ ਸੀ। ਹਾਂਜੀ, ਸੋਲਿਡ ਬਣ ਗਿਆ ਜੀ ਜੀ, ਉਹ ਭਾਵੇਂ ਲਿਕੁਇਡ ਫਾਰਮ 'ਚ ਹੋ ਗਿਆ, ਜੋ ਵੀ ਕਿਸੇ ਵੀ ਫਾਰਮ 'ਚ, ਜਿਹੜਾ ਦ੍ਰਿਸ਼ਟੀਗੋਚਰ ਹੈ, ਹਾਂਜੀ, ਦੇਖਿਆ ਜਾ ਸਕਦਾ, ਜਿਹਨੂੰ ਦੇਖਿਆ ਜਾ ਸਕਦਾ, ਹਾਂਜੀ, ਉਹਦੀ ਵਿਜ਼ੀਬਿਲਿਟੀ ਦੇ ਨਾਲ ਕਿਸੇ ਤਰ੍ਹਾਂ ਵੀ ਟੱਚ ਦੇ, ਹਾਂਜੀ, ਸੈਂਸਿਸ, ਹਾਂਜੀ, ਪਰਸੈਪਸ਼ਨ ਜਿਹੜੀ, ਹਾਂਜੀ ਹਾਂਜੀ। ਤਾਂ ਉਸ ਤੋਂ ਬਾਅਦ ਪਾਣੀ ਦੇ ਕੰਢਿਆਂ 'ਤੇ, ਜਿਵੇਂ ਪਿੰਡਾਂ ਦੇ ਟੋਭਿਆਂ 'ਤੇ, ਬਿਲਕੁਲ, ਆਪਣੇ ਦਰਿਆਵਾਂ ਦੇ ਕੰਢਿਆਂ 'ਤੇ, ਹਾਂਜੀ, ਨਿੱਕੇ ਨਿੱਕੇ ਜੀਵ ਪੈਦਾ ਹੋ ਜਾਂਦੇ। ਹਾਂਜੀ, ਉਹਦੇ ਬਾਰੇ ਇਹ ਹੈਗਾ ਵੀ ਉਹ ਇੱਕ ਨਾ ਬਰੀਕ ਜਿਹਾ ਚੀਜ਼ ਹੁੰਦਾ ਜਿਹੜਾ ਦੇਖਿਆ ਨਹੀਂ ਜਾ ਸਕਦਾ, ਉਹ ਉਹਦੀ ਜਿਹੜੀ ਗਰੋਥ ਹੈ ਉਹ ਇੱਕ ਦੋ ਟੁੱਟ ਕੇ ਕਰਦੀ ਹੈ। ਅੱਛਾ ਜੀ, ਦੋ ਤੋਂ ਚਾਰ ਟੁੱਟਦੇ ਆ, ਡਬਲ ਹੋ ਰਹੇ ਆ, ਹਾਂ, ਉਹਦਾ ਐਵੋਲਿਊਸ਼ਨ ਇਸ ਤਰ੍ਹਾਂ ਚੱਲਦਾ, ਠੀਕ ਹੈ ਜੀ, ਵਧਾਰਾ ਹੋਈ ਜਾ ਰਿਹਾ, ਵਧਾਰਾ ਹੋਈ ਜਾ ਰਿਹਾ, ਫਿਰ ਉਹ ਜਿਹੋ ਜਿਹੇ ਹਾਲਾਤਾਂ ਜਾਂਦੇ ਆ ਉਸ ਲਿਹਾਜ਼ ਨਾਲ ਸਰਵਾਈਵਲ ਆਫ ਦੀ ਫਿਟੈਸਟ ਵਾਲੀ ਗੱਲ, ਹਾਂਜੀ, ਉਹ ਉਸ ਤਰ੍ਹਾਂ ਡਿਵੈਲਪ ਕਰਕੇ ਵੱਖਰੇ ਹੁੰਦੇ ਜਾਂਦੇ, ਵੱਖਰੇ ਹੁੰਦੇ ਜਾਂਦੇ, ਤਾਂ ਉਹ ਜੇ ਜਿਹਨੂੰ ਆਪਾਂ 84 ਲੱਖ ਹੁਣ ਤਾਂ ਨਹੀਂ ਕਹਿੰਦੇ ਵੀ 84 ਲੱਖ ਜੂਨਾਂ ਬਣਦੀ, ਠੀਕ ਹੈ ਜੀ, ਠੀਕ ਹੈ ਜੀ, ਉਸ ਬੁਨਿਆਦ ਦੇ ਵਿੱਚ ਜਿਹੜੀ ਗੱਲ ਹੈਗੀ ਉਹ ਸਮਝਣ ਨਾਲ, ਠੀਕ ਹੈ ਜੀ, ਉਹ ਇਹ ਹੈ ਬਈ ਜੇ ਆਪਾਂ ਸੋਚੀਏ ਬਈ ਜਦੋਂ ਤਾਂ ਬਣਿਆ ਐਟਮ, ਹਾਂਜੀ, ਅਣੂ ਜਿਹਨੂੰ ਆਪਾਂ, ਹਾਂਜੀ ਹਾਂ, ਅਣੂ ਬਣਨ ਲਈ ਬਹੁਤ ਜ਼ਿਆਦਾ ਚੀਜ਼ਾਂ ਜੁੜੀਆਂ, ਹਾਂਜੀ, ਤਾਂ ਉਹ ਬਣਿਆ, ਤਾਂ ਬਣਿਆ, ਹਾਂਜੀ, ਅਤੇ ਜਦੋਂ ਉਹ ਅਣੂ ਜਾਗਰਿਤ ਹੋ ਗਿਆ, ਹਾਂਜੀ, ਜੀਵਿਤ ਹੋ ਗਿਆ, ਹਾਂਜੀ, ਲਿਵਿੰਗ ਹੋ ਗਿਆ, ਹਾਂਜੀ, ਹਾਂਜੀ, ਬਿਲਕੁਲ,
ਤਾਂ ਉਹ ਆਪਸ ਵਿੱਚ ਟੁੱਟ ਕੇ ਬਦਲਣ ਲੱਗ ਗਿਆ ਹਾਂਜੀ, ਇੱਕ ਪਾਸੇ ਇਕੱਠੇ ਹੋਣ ਇਕੱਠੇ ਹੋਏ ਸੀ ਤੇ ਦੂਜੇ ਪਾਸੇ ਫੈਲਣ ਦੀ ਗੱਲ ਹਾਂਜੀ। ਉਹ ਜਿਹੜਾ ਚਮਤਕਾਰ ਸੀਗਾ ਨਾ ਜੀ, ਉਸ ਗੱਲ ਨੂੰ ਪਕੜਨ ਦੀ ਲੋੜ ਹੈ। ਠੀਕ ਹੈ ਜੀ। ਉਹਦੇ 'ਚ ਇਹ ਹੈ ਕਿ ਐਨਰਜੀ ਹਾਂਜੀ ਜਿਉਂ ਜਿਉਂ ਇਕੱਠੀ ਹੁੰਦੀ ਗਈ ਜੀ, ਤਿਉਂ ਤਿਉਂ ਡੋਰਮੈਂਟ ਹੋ ਕੇ ਛੋਟੇ ਜਿਹੇ ਅਣੂ ਦੇ ਵਿੱਚ ਇਕੱਠੀ ਹੋ ਗਈ। ਠੀਕ ਹੈ ਜੀ। ਅਤੇ ਉਹੀ ਜਦੋਂ ਅਣੂ ਬਣਿਆ, ਅਣੂ ਦੇ ਵਿੱਚੋਂ ਇਹੋ ਜਿਹੀ ਕਲਾਈਮੈਟਿਕ ਸਰਕਮਸਟਾਂਸਿਸ ਉਹਦੇ ਹੋਏ ਹਾਂਜੀ, ਬਈ ਉਹ ਉਹ ਜਿਉਂਦਾ ਹੋ ਗਿਆ। ਜਿਉਂਦਾ ਹੋਇਆ ਜਦੋਂ ਉਹਨੇ ਫੈਲਣਾ ਸ਼ੁਰੂ ਕੀਤਾ ਤਾਂ ਇੱਕ ਦੇ ਦੋ ਟੁੱਟ ਕੇ ਚਾਰ ਟੁੱਟ ਕੇ, ਇਹਦਾ ਪ੍ਰੋਸੈਸ ਹੈ। ਹਾਂਜੀ ਹਾਂਜੀ, ਠੀਕ ਹੈ ਨਾ ਜੀ। ਠੀਕ ਹੈ ਜੀ। ਇਹ ਨਿਊਟਨ ਦੀ ਜਿਹੜੀ ਮੇਰੇ ਕੋਲ ਥਿਊਰੀ ਸੀਗੀ। ਹਾਂਜੀ। ਹੁਣ ਅਣੂ ਦੇ ਵਿੱਚ ਜੀਵਨ ਦੀ ਕੀ ਪਰਿਭਾਸ਼ਾ ਕੀ ਹੈ? ਉਹਨੂੰ ਕਹਿੰਦੇ ਮਰਜ਼ੀ। ਅੱਛਾ। ਮਰਜ਼ੀ, ਮਰਜ਼ੀ ਕੀ? ਜਿਉਂਦਾ ਅਤੇ ਨਾ ਜਿਉਂਦਾ ਅਣੂ ਦੇ ਵਿੱਚ ਫਰਕ ਸਿਰਫ ਇੰਨਾ ਹੈ ਕਿ ਜਿਹੜਾ ਨਾ ਜਿਉਂਦਾ ਉਹਦੇ 'ਤੇ ਅੱਗ ਵਰ ਜਾਵੇ, ਉਹਦੇ 'ਤੇ ਠੰਡ ਪੈ ਜਾਵੇ, ਉਹਦੇ 'ਤੇ ਸਨੋਅ ਪੈ ਜਾਵੇ, ਉਹ ਹਿਲਦਾ ਨਹੀਂ। ਹਿਲਦਾ ਨਹੀਂ, ਹਾਂਜੀ। ਪਰ ਜਿਹੜਾ ਜਾਗਰਤ ਹੈ ਹਾਂਜੀ, ਜਿਉਂਦਾ, ਜਦੋਂ ਉਹਨੂੰ ਅੱਗ ਜਿਹੀ ਪਵੇ ਤਾਂ ਉਹ ਦੂਜੇ ਪਾਸੇ ਨੂੰ ਜਾਂਦਾ, ਬਚਾਓ ਕਰਦਾ। ਹਾਂ। ਜੇ ਉਹਨੂੰ ਬਹੁਤੀ ਠੰਡ ਲੱਗੇ ਫਿਰ ਇੱਧਰੋਂ ਹੋਊਗਾ। ਹਾਂਜੀ। ਜਿੱਥੇ ਨਿੱਘ ਜਿਹਾ ਪੂਰਾ ਹੁੰਦਾ ਉੱਥੇ ਸੌਂ ਜਾਂਦਾ। ਠੀਕ ਹੈ ਜੀ। ਇਹ ਉਹਦੀ ਮਰਜ਼ੀ ਹੈ। ਠੀਕ ਹੈ ਜੀ। ਵਿਲ ਹੈ। ਠੀਕ ਹੈ। ਵਿਲ ਟੂ ਐਕਟ। ਠੀਕ ਹੈ ਜੀ। ਜਿਹੜੀ ਮੈਂ 2% ਹੁਣ ਉਹਦਾ ਬੁਨਿਆਦੀ ਤੌਰ ਦੇ ਉੱਤੇ ਇੱਥੇ ਜੜ ਹੈ। ਠੀਕ ਹੈ ਜੀ। ਅਤੇ ਉਹ ਜਿਹੜੀ ਵਿਲ ਟੂ ਐਕਟ ਹੈ ਜੀ, ਉਹਨੂੰ ਹਿਊਮਨ ਸੋਲ ਕਹਿੰਦੇ ਹਾਂ। ਠੀਕ ਹੈ ਜੀ। ਉਦੋਂ ਪੈਦਾ ਹੋਈ। ਠੀਕ ਹੈ ਜੀ। ਵਿਲ ਟੂ ਐਕਟ। ਠੀਕ ਹੈ। ਤਾਂ ਜਿਹੜੀ ਸਾਡੀ ਸੋਲ ਹੈ ਹਾਂਜੀ, ਜੀਵਾਤਮਾ ਹਾਂਜੀ, ਜੀਵਾਤਮਾ ਜਨਮ ਕਦੋਂ ਲੈਂਦੀ ਹੈ? ਅਣੂ ਜਦੋਂ ਜੀਵਤ ਅਣੂ ਬਣਦਾ, ਐਕਟਿਵ ਹੋਇਆ ਜਦੋਂ। ਠੀਕ ਹੈ ਜੀ। ਉਹ ਤੋਂ ਬਣਦੀ ਹੈ। ਹਾਂਜੀ। ਤਾਂ ਉਦੋਂ ਬਣਦੀ ਦੇ ਉੱਤੇ ਹੈਗਾ ਇਹ ਕਿ ਪਹਿਲੀ ਤਾਂ ਗੱਲ ਆਪਾਂ ਕਹਿ ਸਕਦੇ ਹਾਂ ਬਈ ਉਹ ਜਦੋਂ ਕੰਸੋਲੀਡੇਟ ਹੋ ਗਈ ਹਾਂਜੀ, ਤਾਂ ਪਰਮਾਤਮਾ ਹੀ ਸੀ ਉਹ। ਬਿਲਕੁਲ। ਸ਼ਿਵ ਸ਼ਕਤੀ ਸੀ। ਹਾਂਜੀ। ਠੀਕ ਹੈ ਜੀ। ਹਾਂਜੀ। ਉਹ ਇਕੱਠੀ ਹੋ ਗਈ, ਡੋਰਮੈਂਟ ਹੋ ਗਈ ਇੱਕ ਜਗ੍ਹਾ 'ਤੇ, ਇਕੱਠੀ ਹੋ ਗਈ ਹਾਂਜੀ, ਤਾਂ ਉਦੋਂ ਵੀ ਉਹ ਰੱਬ ਹੀ ਸੀ। ਹਾਂਜੀ। ਪਰ ਜਦੋਂ ਉਹ ਟੁੱਟਣਾ ਦੇ ਪ੍ਰੋਸੈਸ 'ਤੇ ਆਇਆ ਹਾਂਜੀ, ਤਾਂ ਉਹਦੇ ਵਿੱਚ ਉਹ ਮਰਜ਼ੀ ਆ ਗਈ। ਮਰਜ਼ੀ ਆ ਗਈ। ਠੀਕ ਹੈ। ਜਿਹੜੀ ਉਹਦੀ ਆਪਦੀ ਮਰਜ਼ੀ ਹੈ ਹਾਂਜੀ, ਉਹ ਜਿਹੜੇ ਵਰਤਾਰੇ ਸੰਸਾਰਕ ਵਰਤਾਰੇ ਦੀ ਮਰਜ਼ੀ ਹੈ ਹਾਂਜੀ, ਵੀ ਅੱਗ ਆਵੇ ਤਾਂ ਵੀ ਉਹ ਸਹਿ ਲੈਣੀ ਹੈ, ਉਹ ਆਵੇ ਉਹ ਵੀ ਸਹਿ ਲੈਣੀ ਹੈ। ਹਾਂਜੀ। ਉਹਨੂੰ ਛੱਡ ਕੇ ਉਹਨੇ ਆਪਣੀ ਮਰਜ਼ੀ ਵਰਤ ਲਈ। ਠੀਕ ਹੈ। ਠੀਕ ਹੈ ਨਾ ਜੀ। ਹਾਂਜੀ। ਤੁਸੀਂ ਕਹਿੰਦੇ ਹੋ ਵੀ ਬੰਦਾ ਜਿਹੜਾ ਹੈਗਾ ਕਿਉਂ ਨਹੀਂ ਬਣਦਾ? ਹਾਂਜੀ। ਜੇ ਭਰਾ ਤੋਂ ਜ਼ਮੀਨ ਲੈਣੀ ਹੋਵੇ, ਬੰਦੇ ਆਪਣੇ ਭਰਾਵਾਂ ਨੂੰ ਮਾਰ ਦਿੰਦੇ। ਬਿਲਕੁਲ। ਹਾਂਜੀ। ਹਮਲਾ ਕਰਦੇ, ਪਾਪ ਕਰਦੇ। ਹਾਂਜੀ। ਚੇਲੇ ਗੁਰੂਆਂ ਨੂੰ ਮਾਰ ਦਿੰਦੇ। ਚੇਲੇ ਗੁਰੂਆਂ ਨੂੰ ਮਾਰ ਦਿੰਦੇ ਤਾਂ ਕਿ ਗੁਰੂ ਬਣ ਜੀ। ਹਾਂਜੀ ਵੀ ਗੁਰੂ ਬਣ ਜੀ। ਠੀਕ ਹੈ ਨੀ। ਇੱਕ ਤਾਂ ਰੱਬ ਟੱਕਰ ਗਿਆ ਜੀ, ਉਹ ਆਪਣੇ ਉੱਥੇ ਰਾੜਾ ਸਾਹਿਬ ਵੀ ਹੋਇਆ ਸੀ। ਸਾਰੇ ਕਿਤੇ ਹੁੰਦੇ ਜੀ ਇਹ। ਹੈਂ। ਸਾਰੇ ਕਿਤੇ ਹੁੰਦਾ। ਹਾਂਜੀ। ਹੁਣ ਇਹ ਜਿਹੜੀ ਮਾਰ ਧਾੜ ਹੈ, ਇਹ ਮਾਰ ਧਾੜ ਬੰਦਾ ਕਰਦਾ ਕਿ ਰੱਬ ਕਰਦਾ? ਤੇ ਬੰਦੇ ਹੀ ਕਰਦਾ। ਬੰਦਾ ਕਰਦਾ ਜੀ। ਜਿਹੜਾ ਬੰਦਾ ਕਰਦਾ ਉਹਨੂੰ ਆਪਾਂ ਜੀਵ ਕਿਹਾ ਸੀ ਉਹਦੀ। ਜੀਵ ਜਿਹੜਾ ਹੈਗਾ ਉਹ ਪੈਦਾ ਹੋ ਗਿਆ, ਆਤਮਾ ਦੇ ਨਾਲ ਲੱਗ ਗਿਆ। ਹਾਂਜੀ। ਜੀਵ ਆਤਮਾ ਉਦੋਂ ਤੋਂ ਐਕਟੀਵੇਟ ਹੋ ਗਈ। ਹਾਂਜੀ। ਜਦੋਂ ਐਕਟੀਵੇਟ ਹੋਈ ਉਦੋਂ ਜੰਮੀ ਕਿ ਪਹਿਲਾਂ ਜੰਮੀ? ਉਦੋਂ ਹੀ ਜੰਮੀ। ਉਦੋਂ ਜੰਮੀ। ਬਿਲਕੁਲ। ਜਿਹੜੀ ਆਪਾਂ ਕਹਿੰਦੇ ਡੇਟ ਆਫ ਬਰਥ। ਡੇਟ ਆਫ ਬਰਥ ਇਹ ਹੈ ਉਹਦੀ, ਆਪਦੀ ਡੇਟ ਆਫ ਬਰਥ ਹੈ ਜੀ। ਠੀਕ ਹੈ ਜੀ। ਅਤੇ ਇਹ ਮਸਲਾ ਜਿਹੜਾ ਹੈਗਾ ਇਹਨੂੰ ਇੱਥੋਂ ਸ਼ੁਰੂ ਕਰਨਾ ਚਾਹੀਦਾ ਸਾਨੂੰ। ਠੀਕ ਹੈ ਜੀ। ਜੇ ਅਸੀਂ ਮਨੁੱਖਾਂ ਦੇ ਭਲੇ ਦੀ ਗੱਲ ਕਰਦੇ ਹਾਂ। ਠੀਕ ਹੈ। ਹਾਂ, ਇਹਦਾ ਇਹ ਹੈ ਮਤਲਬ। ਅਤੇ ਹੁਣ ਜੀ ਆਪਾਂ ਦਰਸ਼ਕਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ? ਆਪਣੇ ਕੋਲ 2-3 ਮਿੰਟ ਹੈਗੇ ਆ ਬਈ, ਬੰਦੇ ਨੂੰ ਵਧੀਆ ਜ਼ਿੰਦਗੀ ਜਿਉਣ ਲਈ ਜਾਂ ਜਿਹੜਾ ਤੁਹਾਡਾ ਸਹਿਜਧਾਰਾ ਮਿਸ਼ਨ ਆ ਉਹਦੇ ਜਿਹੜੇ ਫਾਲੋਅਰ ਨੇ, ਤੁਸੀਂ ਉਹਨਾਂ ਨੂੰ ਕਿਹੜੀਆਂ ਗੱਲਾਂ ਕਹਿੰਦੇ ਹੋ ਵੀ ਤੁਸੀਂ ਆਪਦੇ ਜੀਵਨ ਦੇ ਵਿੱਚ ਆਹ ਸੁਧਾਰ ਜੇ ਲੈ ਕੇ ਆਓ? ਬੇਸਿਕ ਪਹਿਲੀ ਗੱਲ ਤਾਂ ਮੈਂ ਜਿਹੜੀ ਉਹਨਾਂ ਨੂੰ ਕਹਿਣਾ, ਮੈਂ ਕਹਿਣਾ ਭਾਈ ਆਪਣੇ ਆਪ ਨੂੰ ਅਸੈਸ ਕਰ ਲਓ। ਅੱਛਾ। ਭਰਾਵਾਂ 'ਚ ਰਲ ਕੇ ਕਰ ਲਓ। ਠੀਕ ਹੈ ਜੀ। ਜੇ ਉੱਥੋਂ ਵੀ ਨਹੀਂ ਹੁੰਦੀ ਮੇਰੇ ਨਾਲ ਕਰ ਲਓ। ਠੀਕ ਹੈ ਜੀ। ਉਸ ਅਸੈਸਮੈਂਟ ਦੇ ਵਿੱਚ ਇਹ ਹੁੰਦਾ ਕਿ ਮਨਾ ਤੂੰ ਜੱਗ 'ਤੇ ਆਇਆ, ਤੈਨੂੰ ਰੱਬ ਨੇ ਭੇਜਿਆ, ਤੂੰ ਆਪਣੇ ਆਪ ਦੇ ਵਿੱਚ ਕਿੰਨੀ ਕੁ ਜੱਗ ਸੰਸਾਰਕਤਾ ਰੱਖ ਲਾ, ਕਿੰਨਾ ਕੁ ਰੱਬ ਦਾ ਹੋ ਜਾ। ਅੱਛਾ। ਉਹ ਜਗ੍ਹਾ ਲੱਭ, ਉਹ ਜਗ੍ਹਾ ਲੱਭ। ਮੈਂ ਨਹੀਂ ਕਹਿੰਦਾ ਤੂੰ ਰੱਬ ਦਾ ਹੀ ਹੋ ਜਾ, ਜਮੇ ਇੱਕ ਪਾਸੇ ਹੋ ਜਾ। ਮੈਂ ਜਦੋਂ ਰਹਿਣਾ ਤੂੰ ਇੱਥੇ ਤਾਂ ਸੰਸਾਰੀ ਵੀ ਰਹਿਣਾ ਪੈਣਾ। ਹਾਂ। ਠੀਕ ਹੈ। ਬਈ ਉਹ ਜਗ੍ਹਾ ਲੱਭ ਬਈ ਤੂੰ ਕਿੰਨੇ ਚੰਗੇ ਕਰਦਾ, ਕਿੰਨੇ ਮਾੜੇ ਕਰਦਾ। ਅਤੇ ਮੈਂ ਕਹਿੰਦਾ ਵੀ ਹਰ ਰੋਜ਼ ਭਾਈ ਇਹ ਕਰ, ਐਵੋਲਿਊਸ਼ਨ ਦਾ ਜਿਹੜਾ ਮੇਰਾ ਐਵੋਲਿਊਸ਼ਨ ਆ। ਠੀਕ ਹੈ ਜੀ।
ਬਈ ਹਰ ਰੋਜ਼ ਇੱਕ ਬੁਰਾਈ ਛੱਡ ਦੇ ਜਾਂ ਇੱਕ ਚੰਗਿਆਈ ਕਰ ਲਾ। ਅੱਛਾ ਜੀ, ਜਿਹੜੀ ਚੰਗਿਆਈ ਛੱਡਣੀ ਜਾਂ ਬੁਰਾਈ ਆਪਣੇ ਚੰਗਿਆਈ ਲੈਣੀ ਅਤੇ ਬੁਰਾਈ ਛੱਡਣੀ ਆ, ਹਾਂਜੀ, ਉਹ ਸਮਝ ਕੇ ਜਾਗਰਤ ਹੋ ਕੇ ਕਰੀ ਵੀ ਹਾਂ ਹੁਣ ਮੈਂ ਕਰਦਾ। ਅੱਛਾ, ਮੈਂ ਕਰਦਾ, ਮੇਰੀ ਵਿਲ ਹੈ। ਠੀਕ ਹੈ ਜੀ, ਠੀਕ ਹੈ, ਚੰਗੇ ਕਰਨ ਦੀ। ਹਾਂਜੀ ਹਾਂਜੀ, ਉਹ ਇਸ ਦੇ ਨਾਲ ਐਸਾ ਐਸਾ ਉਹਦੀ ਜੀਵ ਤੱਤ ਜਿਹੜਾ ਹੈਗਾ, ਹਾਂਜੀ, ਉਹ ਘਟਣਾ ਸ਼ੁਰੂ ਹੋ ਜਾਂਦਾ। ਹਾਂ, ਅਤੇ ਪਰਮਾਤਮਾ ਤੱਤ ਵਧਣਾ ਸ਼ੁਰੂ, ਉਹ ਵਧਣਾ ਹੋ ਜਾਂਦਾ। ਠੀਕ ਹੈ, ਅਤੇ ਜਦੋਂ ਮੈਂ ਉਹਨੂੰ ਜਾਗਰਤ ਕਹਿਣਾ ਤਾਂ ਜਾਗਰਤ ਕਹਿਣ ਦੇ ਨਾਲ ਉਹ ਐਕਸ਼ਨ ਉਹਦੇ ਨਾਂ ਲਿਖਿਆ ਜਾਂਦਾ ਸੁਪਰ ਕੰਪਿਊਟਰ 'ਚ। ਠੀਕ ਹੈ ਜੀ, ਅਤੇ ਉਹ ਬੰਦਾ ਵਿਕਾਸ ਕਰਨ ਲੱਗ ਜਾਂਦਾ। ਠੀਕ ਹੈ ਜੀ, ਦੂਜੇ ਜਦੋਂ ਮੈਂ ਕਹਿੰਦਾ ਤੁਸੀਂ ਤਾਂ ਪਾਪੀ ਹੋ, ਫਲਾਨਾ ਹੋ ਗਿਆ, ਫਲਾਨਾ ਹੋ ਗਿਆ, ਤਾਂ ਧਰਮ ਜਿਹੜੇ ਨੇ ਦੂਜੇ ਨੂੰ ਡਿਸਕਰੇਜ ਕਰਕੇ ਉਹਨੂੰ ਜ਼ਿੰਦਗੀ ਤੋਂ ਮੋੜ ਕੇ ਉਹਦੇ ਪੈਸੇ ਲੁੱਟਣ ਨੂੰ ਫਿਰਦੇ ਆ। ਮੈਂ ਕਹਿੰਦਾ ਭਾਈ ਇਹ ਗੱਲ ਨਹੀਂ ਹੈਗੀ। ਅੱਛਾ ਜੀ, ਇਹ ਤਾਂ ਠੱਗੀ ਮਾਰਨ ਨੂੰ ਫਿਰਦੇ ਆ, ਬਚੋ ਬਚੋ। ਵੀ ਇਹਦਾ ਇਹ ਹੈਗਾ ਵੀ ਜਦੋਂ ਤੁਸੀਂ ਜਾਗਰਿਤ ਤੌਰ 'ਤੇ ਇੱਕ ਚੰਗਾ ਕੰਮ ਕੀਤਾ, ਮਨ ਖੁਸ਼ ਹੋਊਗੀ ਜੀ, ਕਿ ਉਦਾਸ ਹੋਊ? ਬਿਲਕੁਲ ਹੋਏਗਾ ਜੀ, ਬੰਦੇ ਨੂੰ ਰੱਬ 'ਤੇ ਵਿਸ਼ਵਾਸ ਵਧੂ ਨਹੀਂ ਵਧੂਗਾ ਜੀ, ਆਪਣੇ ਆਪ ਦੇ ਵਿੱਚ ਜ਼ਿੰਦਗੀ ਵਧੀਆ ਨਹੀਂ ਹੋ। ਬਿਲਕੁਲ, ਕੋਈ ਚੰਗੀ ਡੀਡ ਕਰ ਲਈ ਜੀ, ਇਹ ਜਿਹੜਾ ਮੇਰੇ ਵਾਲਾ ਰਾਹ ਹੈ, ਪੋਜ਼ਿਟਿਵ ਰਾਹ। ਠੀਕ ਹੈ ਜੀ, ਇਸ ਲਈ ਮੈਂ ਇਹ ਨਹੀਂ ਕਹਿੰਦਾ ਤੂੰ ਬਿਲਕੁਲ ਚੰਗਾ ਹੋ ਜਾ, ਮੈਂ ਕਹਿੰਦਾ ਤੂੰ ਇੰਨਾ ਚੰਗਾ ਹੋ ਜਾ। ਬੁਰਾਈ ਜੇ ਕਰਨ ਦੇ ਉੱਤੇ ਆ ਗਏ, ਜਿਵੇਂ ਸਾਰੇ ਵਰਕਰਸ ਨੇ, ਹਾਂਜੀ, ਜਿਵੇਂ ਇੰਡੀਆ 'ਚ ਹੈ ਵੀ ਉੱਥੇ ਰਿਸ਼ਵਤ ਆਮ ਦੇਣੀ ਪੈਂਦੀ, ਬਿਲਕੁਲ ਲੈਣੀ ਪੈਂਦੀ ਹੈ, ਹਾਂਜੀ, ਕੋਈ ਵੀ ਕੰਮ ਕਰਾਉਣਾ ਜਾ ਕੇ ਪਟਵਾਰੀ ਤੋਂ ਲੈ ਕੇ ਸਿਰੇ ਤੱਕ ਇੱਦਾਂ ਹੀ ਹੋਏਗਾ, ਹਾਂਜੀ, ਠੀਕ ਹੈ ਨਾ, ਹਾਂਜੀ। ਅਤੇ ਜੇ ਧਰਮ ਵਾਲੇ ਕਹਿੰਦੇ ਆ ਰਿਸ਼ਵਤ ਲੈਣਾ ਔਰ ਦੇਣਾ ਪਾਪ ਹੈ, ਪਾਪ ਹੈ, ਹਾਂਜੀ, ਮੈਨੂੰ ਪਤਾ ਹੈ ਬਈ ਉੱਥੇ ਰਿਸ਼ਵਤ ਦੇਣ ਤੋਂ ਬਗੈਰ ਗੁਜ਼ਾਰਾ ਨਹੀਂ ਚੱਲਦਾ, ਉੱਥੇ ਇਵੇਂ ਹੋਣਾ ਕੰਮ, ਇਵੇਂ ਹੋਣਾ, ਹਾਂਜੀ। ਅਤੇ ਜੇ ਮੈਂ ਗੁਨਾਹਗਾਰ ਹੋ ਕੇ ਦਿੰਦਾ ਤਾਂ ਇੱਕ ਤਾਂ ਮੈਂ ਰਿਸ਼ਵਤ ਦਿੰਦਾ, ਦੂਜੇ ਮੇਰੇ ਮਨ 'ਚ ਗੁਨਾਹ ਵੀ ਪੈਦਾ, ਗਿਲਟ ਵੀ ਪੈਦਾ ਹੋ ਗਈ, ਮੈਂ ਗੁਨਾਹਗਾਰ ਹਾਂ, ਠੀਕ ਹੈ ਨਾ ਜੀ। ਮੈਂ ਉਹਦੇ 'ਤੇ ਇਹ ਕਿਹਾ, ਮੈਂ ਕਿਹਾ ਦੇਖੋ ਭਾਈ ਕਾਕਾ, ਤੁਸੀਂ ਇਕੱਲੇ ਨਹੀਂ, ਮੈਂ ਵੀ ਦਿੰਦਾ। ਠੀਕ ਹੈ, ਅਤੇ ਇਸ ਲਈ ਰਿਸ਼ਵਤ ਲੈਣੀ ਨਹੀਂ ਹੈ, ਦੇਣੀ ਥੋੜ੍ਹੀ ਮਜਬੂਰੀ ਹੋ ਗਈ, ਮਜਬੂਰੀ। ਠੀਕ ਹੈ ਜੀ, ਹੁਣ ਇਹਦੇ 'ਚ ਜਿਹੜਾ ਦੇਣ ਵਾਲਾ ਉਹ ਕਹਿੰਦਾ ਚਲੋ ਚੰਗਾ ਸਾਡੇ ਬੰਦੇ ਨੇ ਤਾਂ ਕਿਹਾ, ਹੈਂ, ਚਲੋ ਭਾਈ ਠੀਕ ਹੈ, ਪਰ ਆਪ ਨਹੀਂ ਲੈਣੀ, ਆਪ ਨਹੀਂ ਲੈਣੀ। ਠੀਕ ਹੈ ਜੀ, ਉਹਦੇ ਸਾਡੇ ਅਸੂਲ ਹੈਗਾ ਬੁਰਾਈ ਤੋਂ ਹੱਥੋਂ ਸ਼ੁਰੂ ਨਹੀਂ ਹੋਣੀ ਚਾਹੀਦੀ, ਜਿਹੜਾ ਬੁਰਾਈ ਤੋਂ ਹੱਥੋਂ ਸ਼ੁਰੂ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਇਹ ਕੁਛ ਬਹੁਤ ਹੈ ਤਾਂ ਉੱਥੇ ਬਹੁਤ ਲੰਬਾ ਚੌੜਾ ਚੱਕਰ। ਠੀਕ ਹੈ ਜੀ, ਫਿਰ ਫਰਦਰ ਡਿਵੈਲਪਮੈਂਟ ਦੀ ਗੱਲ ਚੱਲਦੀ ਹੈ, ਠੀਕ ਹੈ, ਜੀਵ ਦੀ ਗੱਲ ਚੱਲਦੀ ਹੈ, ਠੀਕ ਹੈ ਨਾ। ਅਤੇ ਇੱਕ ਲਾਸਟ ਜਾਂਦੇ ਅੱਜ ਦੀ ਗੱਲ ਕਹਿ ਦਈਏ, ਹਾਂਜੀ, ਅਗਲੀ ਵਾਰ ਨੂੰ ਤਾਂ ਆਪਾਂ ਉਹ ਮਹਾਤਮਾ ਤੋਂ ਸ਼ੁਰੂ ਕਰਾਂਗੇ। ਠੀਕ ਹੈ ਜੀ, ਉਹ ਇਹ ਹੈ ਕਿ ਗੁਆਂਢੀ ਨਾਲ ਕੰਧ ਸਾਂਝੀ ਨਹੀਂ ਰੱਖਣੀ। ਸੋ ਸਾਰਿਆਂ ਨੂੰ ਜੀ ਸਮਾਂ ਹੋ ਗਿਆ ਸਮਾਪਤ, ਅਤੇ ਡਾਕਟਰ ਸਾਹਿਬ ਨੇ ਅਖੀਰਲੀ ਗੱਲ ਕਹੀ ਹੈ ਵੀ ਗੁਆਂਢੀ ਨਾਲ ਕੰਧ ਸਾਂਝੀ ਨਹੀਂ ਰੱਖਣੀ। ਸੋ ਉਮੀਦ ਕਰਦੇ ਹਾਂ ਜੀ ਆਪ ਜੀ ਨੂੰ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ। ਡਾਕਟਰ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਆਏ, ਇੰਨੀਆਂ ਸਿਆਣੀਆਂ ਗੱਲਾਂ ਕੀਤੀਆਂ, ਅਤੇ ਸਾਨੂੰ ਮਹਾਰਾਜ ਨੇ ਬਾਣੀ 'ਚ ਵੀ ਕਿਹਾ ਵੀ ਸੱਤੀ ਪਹਿਰੀ ਸੱਤ ਭਲਾ ਬਈਏ ਪੜ੍ਹਿਆ ਪਾਸ। ਤੋ ਤੁਹਾਡੇ ਨਾਲ ਬੈਠ ਕੇ ਬੜਾ ਚੰਗਾ ਲੱਗਿਆ ਜੀ, ਆਪ ਜੀ ਦੀ ਗੱਲਬਾਤ ਤੋਂ ਬਹੁਤ ਪ੍ਰਭਾਵਿਤ ਸਿਸਟਮ ਵਾਲੇ, ਮੈਨੂੰ ਤੁਸੀਂ ਬੁਲਾਉਂਦੇ ਹੋ, ਅਤੇ ਇਸ ਆਪਾਂ ਸਾਂਝੇ ਤੌਰ ਦੇ ਉੱਤੇ ਇੱਕ ਵਧੀਆ ਗੱਲ ਕਰਦੇ ਹਾਂ। ਥੈਂਕ ਯੂ ਜੀ, ਕਦਾ ਦੇ ਭਲੇ ਦੀ ਕਰਦੇ, ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।